लंबे समय तो तुसी गा रहे हो, चर्चा चो अज भी तुहाडे गाने आ रहे ने, किस तरह चल रहा सफर? गुरु नानक पातशाह दे नाल 50 साल कटे बाबा मरदाना जी ने, असि फखर महसूस करदा कि जिहड़े बाबा मरदाना सी ओह मेरे गोती आ, उन्हां दे गोत चो आ, चुंबड़ गोत उन्हां दे, चुंबड़ गोत थोड़े भरा दा जीत खान हना, ते गायकी तां उत्थे शुरू हो गई, बाबा मरदाना शुरू हो गई, बहुत वड्डी गल्ल। 50 lakh rupees बिलकुल जी बिलकुल। जी लैने नजारे साडे बापू दी कमाई, अजे औकड़ा तो बहुत ने घर दी मजबूरियां, क्योंकि अज कल जो युग है पैसे का युग है, पैसे करके गायकी पहला लोग जो सीखते जिन्हें आता गाँव से अजक गाँव जिन्हें आता नहीं वह म्यूजिक जिन्हें बजाना आता नहीं। सलीम बाई की गल करते हैं, तुम अक्सर उन्होंने स्टेजा की, तुम कन्हैया मित्तल भी मिले हो, हाँ जी हाँ, ते अच की हालात हो गए भी सानू यार ये जात पात भी लियानी बढ़ गई है साडे साडे प्रोग्राम दे विच साडी गायकी दे विच। भाजी सलीम बाबा मराज शाह दे चला गया दसन च गल आई, साडा परिवारक रिलेशन है सारे जी, ते बाबा मराज शाह जी कहिंदे भी बाबा जी मेरी कोई गाने नहीं चलदे, ओह कहिंदा ओह जा जय माता दी, जय माता दी करे चल, बाबा मराज शाह कहिंदा जा जय माता दी, जय माता दी करे कर, जदी आके भाजी उहने एल्बम कढ़ी ते इन्नी हिट हुई मेला मैया दा बॉम्बे तक। तुहानू ये नहीं लगता भी जागरण दे उत्ते पहला बहुत कुछ हो जाता है भी जिहड़ा कोई सिगरटा पीण वाला भोले शंकर बनिया फिरदा, कोई झाकी कढ रहा है, कोई उन्होंने हाथ लाई जांदा, कोई कपड़े, मतलब किस तरह किस हाल तक कईआं ने हिंदू वड्डे जिहड़े सीगे अपने आप नूं हिंदू धर्म दे देखो रक्षक भी ने, लोग चंगा प्यार भी करदे अपने धर्म नूं, उन्होंने कोशिश कीती भी इह चीज़ां नूं हटाया जावे। 24 तरीक नूं जब मैं जागरण करा सी उत्थे इक भोले शंकर दी बैल दी सवारी लैके आ गया, उह जब बैल दी सवारी लैके आ गया उह ਉਹੀ ਮੁੰਡਾ ਪਾਣ ਕੇ ਮੈਂ ਕਰਕੇ ਮੈਂ ਉੱਥੇ ਭਾਜੀ ਜਾਗਰਣ ਬੰਦ ਕਰਾਤਾ ਸਾਰਾ, ਮੈਂ ਵੀ ਤੁਸੀਂ ਇਹ ਕੀ ਕਰ ਰਹੇ ਹੋ ਵੀ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਖੁਦ ਕੁਦਰਤੀ ਮੇਰੀ ਭੇਟ ਆਈ ਸੀ ਕਿਰਪਾ ਕਰੇ ਮਦਾਨਣ ਮਾਤਾ, ਸਾਰੇ ਪੰਜਾਬ 'ਚੋਂ ਇੱਕੇ ਮਤਲਬ ਮੈਂ ਗਾਈ ਆ ਉਹ ਮਦਾਨਣ ਮਾਤਾ, ਸ਼ੀਤਲਾ ਮਾਤਾ ਅਤੇ ਹੈ ਨਾ ਬਸੰਤੀ ਮਾਤਾ, ਕਿਸੇ ਨੇ ਭੇਟ ਨਹੀਂ ਗਾਈ ਉਹ 'ਚ ਮੈਂ ਗਾਈ ਆ, ਅਤੇ ਤਕਰੀਬਨ 12 ਮੰਦਰਾਂ ਦਾ ਜਿਹੜਾ ਪ੍ਰਧਾਨ ਹੈ ਉਹ ਮੇਰੇ ਨਾਲ ਸੀ ਉਸ ਟਾਈਮ। ਮੈਂ ਭਾਜੀ ਇਹ ਇਸ ਚੀਜ਼ ਬੰਦ ਹੋਣੀ ਚਾਹੀਦਾ, ਕਹਿੰਦੇ ਇਹਦਾ ਆਪਾਂ ਖਿਲਾਫ ਕਰਾਂਗੇ ਆਪਾਂ, ਉੱਥੇ ਭਾਜੀ ਮੈਂ ਝਾਕੀ ਬੰਦ ਕਰਾਈ ਭੋਲੇ ਸ਼ੰਕਰ, ਹਾਲਾਂਕਿ ਉਹ ਬੈਲ ਦੀ ਸਵਾਰੀ ਲੈ ਕੇ ਆ ਰਹੇ ਸੀ, ਭੋਲੇ ਸ਼ੰਕਰ ਤਾਂ ਕਿਹੜਾ ਬਣ ਜੂਗਾ, ਇੱਕ ਕੰਜਕ ਰੂਪ ਬਣ ਸਕਦੇ ਆ, ਮਹਾਮਾਈ ਕਿਸੇ ਨੂੰ ਵੀ ਇਹ ਅਹਿਸਾਸ ਨਹੀਂ ਵੀ ਕੋਈ ਦੇਵੀ ਦੇਵਤਾ ਬਣ ਕੇ ਸਾਡੇ ਸਾਹਮਣੇ ਪੇਸ਼ ਹੋ ਗਏ। ਪਿੱਛੇ ਜੇ ਆਡੀਓ ਵੀ ਵਾਇਰਲ ਹੋਈ 8 lakh rupees ਵਾਲੀ ਇੱਕ, ਵੀ ਸਾਊਂਡ ਤੋਂ ਬਿਨਾਂ ਅਸੀਂ 8 lakh rupees ਲੈਂਦੇ ਹਾਂ ਗਾਉਣ ਦਾ, 12 lakh ਭਾਜੀ ਰੇਟ ਹੈ ਕਿ ਮਤਲਬ 12 lakh rupees 12 lakh rupees ਤੇ ਇਹ ਭਾਜੀ ਫਿਰ ਤੁਸੀਂ ਹੁਣ ਇੱਕ ਹਿਸਾਬ ਕਿਤਾਬ ਦੱਸ ਹੀ ਦਿਓ ਵੀ ਇੰਨਾ ਖਰਚਾ ਆਉਂਦਾ ਹੈ ਮਾਤਾ ਦੇ ਗਾਉਣ ਵਾਸਤੇ ਜਦੋਂ ਕੋਈ ਜਾਗਰਨ ਕਰਾਉਂਦਾ। ਮਕੂਲ ਭਾਜੀ ਤੁਸੀਂ ਸੁਰੀਲੇ ਭਰਾ, ਤੁਸੀਂ ਵੀ ਗਾਉਂਦੇ ਹੋ, ਤੁਹਾਡੇ ਵੀ ਐਲਬਮ ਆਈਆਂ ਨੇ ਹਨਾ, ਤੇ ਜੇ ਵੱਧ ਤੋਂ ਵੱਧ ਲਈਏ ਵੱਧ ਤੋਂ ਵੱਧ ਖਰਚਾ ਆਪਾਂ 1 lakh rupees ਵੱਡੀ ਸਾਊਂਡ ਵੱਡਾ ਮਿਊਜ਼ੀਸ਼ੀਅਨ ਪੂਰੀ ਸਟੇਜ ਲਾ ਕੇ 1 lakh rupees ਦਾ ਖਰਚਾ ਆਉਂਦਾ, 1 lakh rupees ਉਹਦੇ ਵਿੱਚ ਕਲਾਕਾਰ ਨੂੰ 10-15 hazaar ਬਚਦਾ ਭਾਜੀ ਬਚਦਾ। ਜੱਗੀ ਟੌੜਾ ਦਾ ਗਾਣਾ ਸੀ ਮੈਂ ਗਾਇਆ, ਮੇਰੇ ਨਾਲ ਗਾਇਆ ਉਹਨੇ, ਕਤਲਾਂ ਦੇ ਕੇਸ ਬੁਰੇ ਨੇ, ਓਏ ਹੋਏ ਹੋਏ, ਬਹੁਤ ਸੋਹਣਾ ਲੋਕ ਤੱਤ, ਲੋਕ ਤੱਤ ਆਉਣ ਦੋ ਫਿਰ ਕੋਈ ਵੀ ਇੱਕ ਵਧੀਆ ਗਾਣਾ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਪੂਰੀਆਂ ਬਾਹਾਂ ਦੇ ਸੂਟ ਆਉਣ ਦੋ, ਠੀਕ ਹੈ ਜੀ।
हा पूरिया बहां दे सूट पाने पैंदे ने लिख बैठी बीनी उत्ते चन्ना तेरा ना आ पूरिया बहां दे सूट पाने पैंदे ने लिख बैठी बीनी उत्ते चन्ना तेरा ना ओ चम चम रोने अखियां छुट्टी माही ना हजे कर आया बे चंदरी जवानी ने ओ चंदरी जवानी ने साडे दिल नु बड़ा तड़पाया बे चम चम रोने अखियां करैया मित्र स्टेज ते कहंदा भी मेरे नाल सारे आपा हिंदू वाद बनाउणा लेकिन मैं गरंटी दिना जेडे उत्थे लोग स्टेज ते जेडे कहंदे ने भी हाँ असीं जिंदाबाद जां किसे धर्म लैके मुरदाबाद करदे ने एक भी इंसान उहदे नाल नहीं तुरू गल पंजाब च गरंटी इस गल दी महामाई दा गुणगान करे कोई भी करे ओहदी उस्तत करे कोई भी करे जे बाणी कोई पढ़दा मैनू लगदा नहीं कोई गल चंगी जनाब सदूल सिकंदर जी ने गीता भी पढ़ी है गुरु ग्रंथ साहिब भी पढ़िया कुरान शरीफ भी पढ़िया सारा पढ़िया ते भेटां जिहड़ियां गाईयां जिहड़े भेटां देख लो शब्द गाए ने गुरुद्वारा दे चरणां दा प्यार माए नी मैनूं रख लै सेवादार ते कोई गल करन वाली हैगी पिछे रह गया कुछ दे चरणां दा प्यार माए नी मैनूं रख लै सेवादार सत श्री अकाल जी मैं मोहन मकबूल तुसीं देख रहे हो शब्दां दी ताकत दैवन मीडिया दोस्तों गल करदे आं आपां पंजाब दी पंजाब गुरुआं पीरां ते जोधियां दी धरती है ਇਹ ਗੱਲ ਅਸੀਂ ਇਸ ਲਈ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਹਰ ਧਰਮ ਨੂੰ ਪਿਆਰ ਕਰਨ ਵਾਲੇ ਲੋਕ ਰਹਿੰਦੇ ਨੇ ਪਰ ਪਿਛਲੇ ਦਿਨਾਂ ਦੀ ਜੇ ਆਪਾਂ ਗੱਲਬਾਤ ਕਰੀਏ ਚਰਚਾ ਦੇ ਵਿੱਚ ਰਿਹਾ ਵੀ ਮਾਤਾ ਦਾ ਜੋ ਜਾਗਰਨ ਹੈ ਜਾਗਰਨ ਦੇ ਉੱਤੇ ਕੌਣ ਜਾ ਕੇ ਗੁਣਗਾਨ ਕਰੂਗਾ ਕੌਣ ਨਹੀਂ ਇਹ ਤੇ ਕਨਈਆ ਮਿੱਤਲ ਜੀ ਦੇ ਰਿਐਕਸ਼ਨ ਵੀ ਆਏ ਉਹਨਾਂ ਨੂੰ ਚਾਹੁਣ ਵਾਲਿਆਂ ਦੀਆਂ ਵੀ ਗੱਲਾਂ ਬਾਤਾਂ ਆਪਾਂ ਸੁਣੀਆਂ ਅਤੇ ਦੂਸਰੇ ਪਾਸੇ ਮਾਸਟਰ ਸਲੀਮ ਜੀ ਦੇ ਉੱਤੇ ਜੋ ਟਿੱਪਣੀ ਹੋਈ ਸੀ ਉਹਨਾਂ ਨਾਲ ਵੀ ਗੱਲਬਾਤ ਕਈ ਮੀਡੀਆ ਚੈਨਲਾਂ ਨੇ ਕੀਤੀ ਹੈ ਇਸ ਲਈ ਆਪਾਂ ਇਹ ਗੱਲਬਾਤ ਕਰ ਰਹੇ ਹਾਂ ਕਿਉਂਕਿ ਸਾਡੇ ਨਾਲ ਜੋ ਅੱਜ ਸਿੰਗਰ ਜੁੜੇ ਨੇ ਜੀਤ ਖਾਨ ਜੀ ਕਿਉਂਕਿ ਸਲੀਮ ਦੇ ਬਾਰੇ ਗੱਲ ਹੋਈ ਸੀ ਜਾਂ ਜਾਗਰਨ ਤੇ ਗਾਉਣ ਦੀ ਗੱਲ ਹੋਈ ਸੀ ਇਹ ਵੀ ਅਕਸਰ ਜਾਗਰਨ ਤੇ ਜਾਂਦੇ ਨੇ ਜੇ ਆਪਾਂ ਗੱਲਬਾਤ ਕਰੀਏ ਸਾਡੇ ਬਾਬਾ ਨਾਨਕ ਜੀ ਬਾਬਾ ਨਾਨਕ ਜੀ ਦੇ ਨਾਲ ਭਾਈ ਮਰਦਾਨਾ ਜੀ ਜੋ ਸਾਰੀ ਉਸ ਸਮੇਂ ਦੇ ਵਿੱਚ ਨਾਲ ਰਹੇ ਜਦੋਂ ਵੀ ਗੁਣਗਾਨ ਕਰਦੇ ਸੀ ਕਹਿੰਦੇ ਸੀ ਮਰਦਾਨਿਆਂ ਰਬਾਬ ਚੱਕ ਲੈ ਬਈ ਬਾਣੀ ਆਈ ਹੈ ਅਤੇ ਅੱਜ ਫਿਰ ਜਾਤਾਂ ਪਾਤਾਂ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਾਡੀ ਗਾਇਕੀ ਨੂੰ ਵੰਡ ਸਕਦੇ ਹਾਂ ਕਿਸ ਤਰ੍ਹਾਂ ਜੋ ਧਾਰਮਿਕ ਪ੍ਰੋਗਰਾਮ ਨੇ ਉਹਨਾਂ ਨੂੰ ਬਣ ਸਕਦੇ ਹਾਂ ਇੱਥੇ ਅਸੀਂ ਇਹ ਜ਼ਰੂਰ ਕਹਿੰਦੇ ਵੀ ਜੋ ਉੱਥੇ ਦੀ ਮਰਿਆਦਾ ਹੈ ਉਹ ਭੰਗ ਨਾ ਹੋਵੇ ਇਸ ਪੂਰੇ ਮਸਲੇ 'ਤੇ ਜੀਤ ਖਾਨ ਨਾਲ ਗੱਲਬਾਤ ਕਰਦੇ ਹਾਂ ਅਤੇ ਇਹਨਾਂ ਤੋਂ ਇਹ ਵੀ ਜਾਣਦੇ ਹਾਂ ਵੀ ਕਦੋਂ ਤੋਂ ਗਾਇਕੀ ਸ਼ੁਰੂ ਕੀਤੀ ਹੈ ਕਿਸ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਇਹ ਤਾਂ ਮੈਂ ਦੱਸ ਰਿਹਾ ਕਿਉਂਕਿ ਪਰਿਵਾਰ ਦਾ ਜਿਹੜਾ ਪਿਛੋਕੜ ਆ ਉਹ ਵੀ ਸੰਗੀਤ ਨਾਲ ਜੁੜਿਆ ਹੋਇਆ ਜੀਤ ਬਾਈ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ A1 ਮੀਡੀਆ ਦੇਖਣ ਵਾਲੇ ਮੇਰੇ ਵੱਲੋਂ ਜੀਤ ਖਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਗੱਜ ਕੇ ਫਤਿਹ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹ ਜੀ ਵਾਹ ਇਹ ਸੰਸਕਾਰ ਸਾਡੇ ਪੰਜਾਬੀਆਂ ਦੇ ਸਾਡੇ ਪਰਿਵਾਰਾਂ ਦੇ ਸੰਸਕਾਰ ਹੈ ਜੀਤ ਖਾਨ ਜੀ ਮੈਂ ਇਹ ਤਾਂ ਦੇਖੋ ਮੈਂ ਵੀ ਗੁਸਤਾਖੀ ਕਰ ਗਿਆ ਦੱਸਣ ਲੱਗਿਆ ਪਿਛੋਕੜ ਬਾਰੇ ਵੀ ਜੀਤ ਕੌਣ ਹੈ ਇਹ ਇਸ ਲਈ ਕਈ ਵਾਰੀ ਨਵੇਂ ਜਿਹੜੇ ਸਾਡੇ ਜੁੜਦੇ ਆ ਸਾਨੂੰ ਸੁਣਨ ਵਾਲੇ ਦੇਖਣ ਵਾਲੇ ਉਹਨਾਂ ਲਈ ਜ਼ਰੂਰੀ ਹੈ ਕਿਉਂਕਿ ਲੰਮੇ ਸਮੇਂ ਤੋਂ ਤੁਸੀਂ ਗਾ ਰਹੇ ਹੋ ਚਰਚਾ 'ਚੋਂ ਅੱਜ ਵੀ ਤੁਹਾਡੇ ਗਾਣੇ ਆ ਰਹੇ ਨੇ ਕਿਸ ਤਰ੍ਹਾਂ ਚੱਲ ਰਿਹਾ ਸਫ਼ਰ ਭਾਅ ਜੀ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਕਰਦਾ ਤੁਹਾਡੇ ਚੈਨਲ ਦਾ ਕਿਉਂਕਿ ਜਿਹੜੀ ਗਾਇਕੀ ਦੀ ਗੱਲ ਕਰੀਏ ਨਾ ਉਹ ਸਾਡੇ ਘਰਾਣੇ 'ਚ ਹੈ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਲ 50 ਸਾਲ ਕੱਢੇ ਬਾਬਾ ਮਰਦਾਨਾ ਜੀ ਨੇ ਅਸੀਂ ਫਖਰ ਮਹਿਸੂਸ ਕਰਦਾ ਕਿ ਜਿਹੜੇ ਬਾਬਾ ਮਰਦਾਨਾ ਸੀ ਉਹ ਮੇਰੇ ਗੋਤੀ ਆ ਉਹਨਾਂ ਦੇ ਗੋਤ 'ਚੋਂ ਆ ਚੁੰਬੜ ਗੋਤ ਉਹਨਾਂ ਅਸੀਂ ਚੁੰਬੜ ਗੋਤ ਤੁਹਾਡੇ ਭਰਾ ਦਾ ਤਾਰੀਫ ਕਰਨਾ ਕੋਈ ਪਾਪ ਹੈ ਜਾਂ ਪੁੰਨ ਹੈ ਉਹਨੂੰ ਇਹ ਨੀ ਪਤਾ ਪਹਿਲਾਂ ਉਹਨੇ ਨਵਾਂ ਆਪਣਾ ਕਨਈਆ ਰੱਖ ਲਿਆ ਉਹ ਕ੍ਰਿਸ਼ਨ ਕਨਈਆ ਦਾ ਉਹਨੂੰ ਦੇਖਦਾ ਕਮ ਸੇ ਕਮ ਨਾਂ ਦੀ ਉਹ ਸ਼ਰਮ ਕਰ ਲਵੇ ਉਹ ਕ੍ਰਿਸ਼ਨ ਕਨਈਆ ਨਾਂ ਰੱਖਿਆ ਵੀ ਉਹ ਜਾਤ ਪਾਤ ਦੇ ਖੰਡਨ ਤਾਂ ਕੀਤੇ ਨੀ ਉਹਨਾਂ ਨੇ ਅਸੀਂ ਜਾਗਰਣ ਕਰਦੇ ਹਾਂ ਅਸੀਂ ਮਹਾਮਾਈ ਦਾ ਜਾਗਰਣ ਕਰਦੇ ਹਾਂ ਮਾਂ ਨੂੰ ਮਨਾਉਣਾ ਜਿਹਦਾ ਖਾਈਏ ਉਹਦਾ ਗੁਣ ਗਾਈਏ ਅਸੀਂ ਜੇ ਕਿਸੇ ਵੀ ਧਾਰਮਿਕ ਮੈਂ ਭਾਅ ਜੀ ਮੈਂ ਗੁਰਦੁਆਰਾ ਸਾਹਿਬ 'ਚ ਅਰਦਾਸ ਸ਼ਬਦ ਵੀ ਗਾਉਂਦਾ
ਤੇ ਮੰਦਰ ਚ ਜਾ ਕੇ ਆਪਣਾ ਭਜਨ ਵੀ ਗਾਉਣਾ ਹੈ ਨਾ ਗੁਣਗਾਨ ਕਰਦੇ ਗੁਣਗਾਨ ਕਰਦਾ ਤੇ ਮਾਤਾ ਜਾਗਰਣ ਚ ਭੇਟਾਂ ਵੀ ਗਾਉਣਾ ਮੈਂ ਤੇ ਕਿਉਂਕਿ ਕਲਾਕਾਰ ਦਾ ਕੋਈ ਮਜ਼ਹਬ ਨਹੀਂ ਕਲਾਕਾਰ ਦੀ ਕੋਈ ਜਾਤ ਨਹੀਂ ਉਹ ਕਲਾਕਾਰ ਹੈ ਹਸਾਉਣਾ ਰੋਣਾ ਉਹਦਾ ਫਰਜ਼ ਬਣਦਾ ਤੇ ਉਹਦਾ ਹੁਨਰ ਹੈ ਕਿਉਂਕਿ ਬਾਬਾ ਮਰਦਾਨੇ ਨੇ ਸਾਨੂੰ ਗਾਇਕੀ ਦਿੱਤੀ ਹੈ ਸਾਡੀ ਘਰਾਣੇ 'ਚ ਗਾਇਕੀ ਅਸੀਂ ਗਾਉਂਦੇ ਹਾਂ ਅਤੇ ਮਹਾਮਾਈ ਦਾ ਗੁਣਗਾਨ ਕਰਦੇ ਹਾਂ ਅਸੀਂ ਜਗਰਾਤੇ ਕਰਦੇ ਹਾਂ ਪ੍ਰੋਗਰਾਮ ਕਰਦੇ ਹਾਂ ਸਾਰੇ ਜ਼ਿਮੀਂਦਾਰ ਭਾਈਚਾਰੇ 'ਚ ਵਿਆਹਾਂ ਸ਼ਾਦੀਆਂ ਸਾਰੇ ਕਰਦੇ ਹਾਂ ਜਿੱਥੇ ਜਿੱਥੇ ਸਾਨੂੰ ਮੌਕਾ ਮਿਲਦਾ ਜਾਂਦੇ ਹਾਂ ਅਸੀਂ ਓਕੇ ਜੀਤ ਭਾਈ ਕਦੋਂ ਤੋਂ ਗਾਉਣਾ ਸ਼ੁਰੂ ਕੀਤਾ ਸੀ ਇਹ ਵੀਰੇ 2010 ਦੀ ਗੱਲ ਹੈ ਸ਼ੌਕ ਤਾਂ ਚਲੋ ਕਹਿੰਦੇ ਗੁੜਤੀ ਤਾਂ ਬਚਪਨ ਤੇ ਵੀ ਮੱਛੀ ਦੇ ਬੱਚੇ ਨੂੰ ਤਿਆਰਨ ਦੇ ਉਹਨੂੰ ਤਿਆਰਨਾ ਸਿਖਾਉਣਾ ਨਹੀਂ ਪਾਉਂਦਾ ਉਹ ਜੰਮਦਾ ਹੀ ਤਲਾਅ 'ਚ ਹੈ ਤੈਰਦਾ ਹੀ ਜੰਮਦਾ ਅਤੇ ਗਾਇਕੀ ਦਾ ਘਰਾਣੇ ਦੇ ਵਿੱਚ ਪਰ ਘਰ ਦੀਆਂ ਕਈ ਮਜਬੂਰੀਆਂ ਹੋਣ ਕਾਰਨ ਬਸ ਪੜ੍ਹ ਕੇ ਜਿਉਂ ਜਿਉਂ ਸਥਿਤੀ ਬਣਦੀ ਗਈ ਹਾਂ ਹਾਂ ਬਸ ਸਾਰਾ ਸਿਸਟਮ ਇਹ ਇੱਦਾਂ ਰਿਹਾ ਕਿ 2010 ਤੋਂ ਸ਼ੁਰੂ ਕੀਤਾ ਸਫ਼ਰ ਜੀ ਆਪਣੇ ਘਰਾਣੇ ਬਾਰੇ ਮਾੜਾ ਜਿਹਾ ਚਾਨਣਾ ਪਾਓ ਜਦੋਂ ਮੇਲਾ ਲੱਗਦਾ ਸੀ ਇੱਕ 11 ਤਰੀਕ 11ਵੇਂ ਮਹੀਨੇ ਨੂੰ ਇੱਕ ਲਲੌਡੇ ਤੁਹਾਡੇ ਪਿੰਡ 'ਚ ਮੇਲਾ ਲੱਗਦਾ ਸੀ ਉਹ ਕਿਹਨਾਂ ਦੀ ਯਾਦ 'ਚ ਹੁੰਦਾ ਉਹ ਬਹੁਤ ਵੱਡਾ ਮੇਲਾ ਸੀ ਮੇਰੇ ਦਾਦਾ ਜੀ ਲੋਕ ਗਾਇਕ ਸੀਗੇ ਜਨਾਬ ਇਦੂ ਖਾਨ ਜੀ ਅਤੇ ਉਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ਼ ਨਹੀਂ ਸੀ ਉਹ ਸਾਨੂੰ ਦੱਸਦੇ ਸੀ ਸਾਡੇ ਬਜ਼ੁਰਗ ਸਾਡੇ ਪਾਪਾ ਦੱਸਦੇ ਸੀ ਵੀ ਜੇ ਤੁਹਾਡੇ ਦਾਦਾ ਨਾ ਕੋਈ ਡੇਟ ਉਹਨਾਂ ਦੀ ਬੁੱਕ ਨਹੀਂ ਹੁੰਦੀ ਸੀ ਕਹਿੰਦੇ ਵੀ ਧੀ ਦਾ ਡੋਲਾ ਮੈਂ ਜਦ ਤੋਰਨਾ ਜੇ ਇਦੂ ਖਾਨ ਆਊਗਾ ਏਦਾਂ ਦੀ ਗਾਇਕੀ ਸੀ ਉਹਨਾਂ ਦੀ ਵੀ ਜੇ ਵੀ ਮੇਰੀ ਧੀ ਦਾ ਡੋਲਾ ਜਾ ਜਾਊਗਾ ਜੇ ਇਦੂ ਖਾਨ ਬੁੱਕ ਆਊਗਾ ਉਹ ਵਿਆਹ 'ਚ ਆਊਗਾ ਖਾੜਾ ਲਾਊਗਾ ਫਿਰ ਮੇਰੀ ਧੀ ਦਾ ਟੋਲਾ ਜਾਊਗਾ ਤੁਹਾਡੇ ਘਰ ਉਸ ਖਾਨਦਾਨ ਦੇ ਵਿੱਚ ਤੁਹਾਡਾ ਜਨਮ ਹੋਇਆ ਚਲੋ ਇਹ ਬਹੁਤ ਵੱਡੀ ਗੱਲ ਹੈ ਦੇਖੋ ਮੈਂ ਤੁਹਾਨੂੰ ਕਹਿੰਦਾ ਸੀ ਵੀ ਖਾਨਦਾਨ ਬਾਰੇ ਦੱਸਣਾ ਜੀ ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਔਕੜਾ ਭਾਜੀ ਬਹੁਤ ਆਪਾਂ ਜ਼ਿੰਦਗੀ ਦੀ ਵੀ ਗੱਲ ਕਰਨੀ ਹੈ ਭਾਜੀ ਔਕੜਾਂ ਤਾਂ ਬਹੁਤ ਨੇ ਘਰ ਦੀਆਂ ਮਜ਼ਬੂਰੀਆਂ ਕਿਉਂਕਿ ਅੱਜ ਕੱਲ੍ਹ ਜਿਹੜਾ ਯੁੱਗ ਹੈ ਉਹ ਪੈਸੇ ਦਾ ਯੁੱਗ ਹੈ ਪੈਸੇ ਕਰਕੇ ਗਾਇਕੀ ਪਹਿਲਾਂ ਲੋਕ ਜਿਹੜੇ ਸਿੱਖਦੇ ਸੀ ਜਾਂ ਜਿਹਨਾਂ ਨੂੰ ਆਉਂਦਾ ਸੀ ਉਹ ਗਾਉਂਦੇ ਸੀ ਅੱਜ ਕੱਲ੍ਹ ਉਹ ਗਾਉਂਦੇ ਆ ਜਿਹਨਾਂ ਨੂੰ ਆਉਂਦਾ ਨਹੀਂ ਉਹ ਮਿਊਜ਼ਿਕ ਵਾਲਾ ਜਿਹਨਾਂ ਨੂੰ ਵਜਾਉਣਾ ਆਉਂਦਾ ਨਹੀਂ ਅਗਲਾ ਪਹਿਲਾਂ ਤਾਂ ਮਿਊਜ਼ਿਕ ਦੇ ਰਹੇ ਨੇ ਖੁਦ ਵਜਾਉਣਾ ਆਉਂਦਾ ਖੁਦ ਵਜਾਉਣਾ ਨਹੀਂ ਆਉਂਦਾ ਉਹ ਕਿਤੇ ਅਰੇਂਜ ਕਰਦੇ ਆ ਪਹਿਲਾਂ ਤਾਂ ਗਾਇਕ ਹੁੰਦਾ ਸੀ ਕਿ ਜੇ ਇੱਕ ਵੀ ਲਫ਼ਜ਼ ਗਲਤ ਹੋ ਗਿਆ ਤੁਹਾਨੂੰ ਸਾਰਾ ਗਾਣਾ ਦੁਬਾਰੇ ਗਾਉਣਾ ਪੈਂਦਾ ਸੀ ਦੱਸਦੇ ਆ ਵੀ ਸਾਰਾ ਗਾਣਾ ਦੁਬਾਰੇ ਅੱਜ ਕੱਲ੍ਹ ਦੇ ਸਾਰੇ ਗਾਣਾ ਗਲਤ ਗਾ ਦਈਏ ਉਹਨੂੰ ਕਹਿੰਦੇ ਤੂੰ ਜਾ ਵਗ ਜਾ ਅਸੀਂ ਆਪੇ ਠੀਕ ਕਰ ਲਾਂਗੇ ਅੱਛਾ ਆ ਗਾਇਕੀ ਅੱਜ ਕੱਲ੍ਹ ਔਕੜਾਂ ਦਾ ਸਾਹਮਣਾ ਬਿਲਕੁਲ ਸਾਹਮਣਾ ਹੁਣ ਵੀ ਕਰਨਾ ਪੈਂਦਾ ਕਿਉਂਕਿ ਪੈਸੇ ਨਾਲ ਗਾਇਕੀ ਹੈ ਅੱਜ ਦੀ ਜਿਹੜੀ ਗਾਇਕੀ ਹੈ ਉਹ ਪੈਸੇ ਦੀ ਹੈ ਵਧੀਆ ਵੀਡੀਓ ਨਹੀਂ ਕਰੋਗੇ ਤਾਂ ਨਹੀਂ ਚੱਲਣਾ ਵਧੀਆ ਮਿਊਜ਼ਿਕ ਨਹੀਂ ਕਰੋਗੇ ਤਾਂ ਨਹੀਂ ਚੱਲਣਾ ਇੱਕ ਜੇ ਮਿਊਜ਼ਿਕ ਡਾਇਰੈਕਟਰ ਦਾ ਆਪਾਂ ਨਾਂ ਲਈਏ ਤਾਂ 2-2 ਲੱਖ ਰੁਪਏ ਇੱਕ ਇੱਕ ਸੌਂਗ ਦਾ ਘੱਟ ਤੋਂ ਘੱਟ ਇਹ 2-2 ਲੱਖ ਰੁਪਇਆ ਇੱਕ ਇੱਕ ਗਾਣੇ ਦਾ ਬਿਲਕੁਲ ਭਾਜੀ ਜਿਵੇਂ 20 ਭਰਾਕ ਆ ਅੱਜ ਉਹ 50 ਲੱਖ ਰੁਪਇਆ ਇੱਕ ਗਾਣੇ ਦਾ ਲੈ ਰਿਹਾ 50 ਲੱਖ ਰੁਪਇਆ ਹਾਂਜੀ ਮਿਊਜ਼ਿਕ ਦਾ ਇੱਕ ਇੱਕ ਸੌਂਗ ਦਾ ਤੇ ਕਿਸ ਟਾਈਮ ਉਹਨੇ 2.5 ਲੱਖ ਦੀ ਪੂਰੀ ਐਲਬਮ ਕੀਤੀ ਤੁਹਾਡੀ ਕਿਤੇ ਹਾਂਜੀ ਮੇਰੀ ਐਲਬਮ ਕੀਤੀ ਪੂਰੀ 2.5 ਲੱਖ 'ਚ ਉਹਨਾਂ ਨੇ ਨਹੀਂ ਪੂਰੇ 8 ਗਾਣਿਆਂ ਦੇ ਵਿੱਚ 2.5 ਲੱਖ 'ਚ ਮਿਊਜ਼ਿਕ 20 ਭਰਾਕ ਨੇ ਦਿੱਤਾ ਹੈ ਬਈ 20 ਭਰਾਕ ਦਾ ਸ਼ੁਰੂਆਤ ਦੇ ਦਿਨਾਂ 'ਚ ਉਹਨੇ ਦਿੱਤਾ ਸੀ ਚਲੋ ਆਪਾਂ ਫਿਰ ਠੀਕ ਹੈ ਐਕਸਾਈਟਡ ਹੋ ਗਿਆ ਮੈਂ ਇੱਕ ਗਾਣਾ ਉਸ ਐਲਬਮ 'ਚ ਜ਼ਰੂਰ ਸੁਣਾਓ ਜਿਹ 'ਚ 20 ਭਰਾਕ ਨੇ ਮਿਊਜ਼ਿਕ ਦਿੱਤਾ ਹੈ ਬਿਲਕੁਲ ਜੀ ਬਿਲਕੁਲ ਉਹ ਸੀਗਾ ਜੀ ਲੈਣੇ ਆ ਨਜ਼ਾਰੇ ਸਾਡੇ ਬਾਪੂ ਦੀ ਕਮਾਈ ਹੁਣ ਦੋ ਫਿਰ ਹੋ ਲੈਣੇ ਆ ਨਜ਼ਾਰੇ ਸਾਡੇ ਬਾਪੂ ਦੀ ਕਮਾਈ ਆਓ ਪੜਨੇ ਨੂੰ ਕਾਲਜ 'ਚ ਗੱਡੀ ਆਈ ਕਣਾਈ ਲੈ ਪੜਨੇ ਦਾ ਪੱਜ ਕਿਹੜਾ ਬਣਨਾ ਹੈ ਜੱਜ ਲਾਇਆ ਪੜਨੇ ਦਾ ਪੱਜ ਕਿਹੜਾ ਬਣਨਾ ਹੈ ਜੱਜ ਘਰੋਂ ਨਿਕਲਾ ਮੈਂ ਜਾ ਕੇ ਸਤਾਰਾ ਖੜੀਦਾ ਹਾਂ ਉਹ ਘੇੜੀਆਂ ਤੇ ਹੋ ਗਏ ਹਰ ਪੁੱਤ ਜੱਟਾਂ ਦੇ ਮਾਪੇ ਕਹਿੰਦੇ ਮੁੰਡਾ ਚੰਡੀਗੜ੍ਹ ਪੜਦਾ ਘੇੜੀਆਂ ਤੇ ਹੋ ਗਏ ਹਰ ਪੁੱਤ ਜੱਟਾਂ ਦੇ ਮਾਪੇ ਕਹਿੰਦੇ ਮੁੰਡਾ ਚੰਡੀਗੜ੍ਹ ਪੜਦਾ PVR ਲੈ ਕੇ ਜਾਵਾਂ ਨਿੱਤ ਨੱਡੀਆਂ ਸੁਣੇ ਨਾ ਆਵਾਜ਼ ਸਾਡੀ ਹੋਂਡਾ ਘਰ ਦੀ ਬੱਤੀਆਂ ਨੇ ਤੰਗ ਸਾਨੂੰ ਬੜਾ ਕਰਿਆ ਕੜੀ ਮੁੜੀ ਪੈਂਦੀ ਏ ਬਰੇਕ ਮਾਰਨੀ ਹੋ ਪਾਇਆ ਐਵਰੋ ਸਟੱਡ ਲੱਗਾ ਸਭ ਤੋਂ ਅਲੱਗ ਪਾਇਆ ਐਵਰੋ ਸਟੱਡ ਲੱਗਾ ਸਭ ਤੋਂ ਅਲੱਗ ਜਲ ਲਾ ਕੇ ਕੱਲਾ ਕੱਲਾ ਵਾਲ ਖੜੀਦਾ ਹਾਂ ਉਹ ਗੇੜੀਆਂ ਤੇ ਹੋ ਗਏ ਹਰ ਪੁੱਤ ਜੱਟਾਂ ਦੇ ਮਾਪੇ ਕਹਿੰਦੇ ਮੁੰਡਾ ਚੰਡੀਗੜ੍ਹ ਪੜਦਾ ਗੇੜੀਆਂ ਤੇ ਹੋ ਗਏ ਹਰ ਪੁੱਤ ਜੱਟਾਂ ਦੇ ਮਾਪੇ ਕਹਿੰਦੇ ਮੁੰਡਾ ਚੰਡੀਗੜ੍ਹ ਪੜਦਾ ਇਹ ਸੀ 20 ਭਰਾਕ ਮਿਊਜ਼ਿਕ 20 ਭਰਾਕ ਰੈਪ ਹੀ ਬੋਲਿਆ ਅੱਛਾ ਤੜੇ ਨੂੰ ਅੱਜ ਤਾਂ 20 ਭਰਾਕ ਬਹੁਤ ਭਾਰੀ ਹੋ ਗਿਆ ਜਾਂ ਸਾਡਾ ਉਹ ਪ੍ਰੈਕੀ ਵੀ ਹੁੰਦਾ ਸੀ ਨਹੀਂ ਭਾਰੀ ਪੈਸੇ ਨਾਲ ਹੋ ਗਿਆ ਜਾਂ ਸਿਹਤ ਵੱਲੋਂ ਹੋ ਗਿਆ ਪੈਸੇ ਨਾਲ ਵੀ ਹੋ ਗਿਆ ਅੱਛਾ ਜੀ ਉਹ ਉਦਾਂ ਵੀ ਹੋ ਗਿਆ ਪੰਜਾਬ ਮੈਂ ਤਾਂ ਹੈਰਾਨ ਹੋ ਗਿਆ ਤੁਹਾਡੀ ਗੱਲ ਸੁਣ ਕੇ ਵੀ 50 ਲੱਖ ਰੁਪਏ ਇੱਕ ਗਾਣੇ 'ਚ ਮਿਊਜ਼ਿਕ ਦੇਣ ਦਾ ਮਿਊਜ਼ਿਕ ਦੇਣ ਦਾ ਤੇ ਉਹ ਗਾਣਾ ਫਿਰ ਤੇ ਕਰੋੜਾਂ 'ਚ ਬਣਦਾ ਹੋਣਾ ਅੱਗੇ ਉਹਨੂੰ ਸ਼ੂਟ ਵੀ ਕਰਨਾ ਕਰੋੜਾਂ 'ਚ ਭਾਜੀ ਕਰੋ ਬਣਦਾ ਤੇ ਦੁਨੀਆ ਦੇ ਵੀ ਰਹੀ ਹੈ
जिस तरह तुसी दस्या अज लोग भी तो उदां दे हो गए जीत लोग सुनदे उस तरह दा हो गए तुहानू दस तरह भाजी मैं दस के हटिया भी तुम गलत गया मैं गलत गया मैंने ऐसा थोड़ा कहना तुम वधिया नहीं गाया अले कहने भी पर रीटेक है कि रीटेक तो कोई है ही नहीं अले कह जिदा गाना गा जा तू चल वह तो स्टूडियो का मसला हो गया ना हाँ जी हाँ जी फिर लोगों सामने किमें गाऊगा लोगों सामने बी पराग तो अच्छा गायक है नहीं बी पराग कले से नहीं मैं गल करता कीबोर्ड बजा कीबोर्ड मेरे देखे मेरे अखी देखने की गल है राग से मेरे ख्याल भैरवी राग च ओहदा गाना तैयार सी उमर दा कहिंदा वी लओ नवां गाना आ रहा मुंडे दा वी सुनाऊगा वधिया ओहदा सिंगर सी वधिया ओहदा नां सीगा ते ओहनूं सिर्फ आपदा डिटो पीस दा ही पता सी वी कीबोर्ड आया बजूगा वी आह पीस बजेगा तां मैं गाऊंगा ओह आके मेरे भैरवी राग बजाता आके ओह जे तां हुण ओहनूं गाउणा होवे कहिंदा ओहनूं कहिंदा नहीं यार ते तो ओह पीस नहीं वजे जिहड़े मेरे गाने च ने ओह वजा मैं तां गाऊंगा मैं तां गाऊंगा वी तैनूं वजाउणा नहीं आउंदा ये हाल साड़ी गायकी दा चलो बहुत अच्छे जिथे इदां दे गायक ने उत्थे पंजाब दे विच बहुत अच्छे गायक भी ने गल आपां कीती है सलीम बाई दी गल करदे आं तुसी अक्सर उहनां दे नाल स्टेजां कीतीआं तुसी कन्हैया मित्तल नूं भी मिले हो हाँ जी हाँ ते अज की हालात हो गए भी सानूं यार ये जात पात भी लियाउणी बढ़ गई है साडे साडे प्रोग्रामां दे विच साडी गायकी दे विच भाजी इह तां हुण कन्हैया मित्तल जाणदा इह जिहड़ा गायक है ना उहदा कोई धर्म नहीं उहदा कोई मज़हब नहीं ओ एक कलाकार है कलाकार दा मज़ा है ओ इंसान अंदर है कि असीं इंसान आ साडा फर्ज बणदा कि हर धर्म नूं जोड़ के रखीए ते हर धर्म दी महिमा गाईए साडे जीभ चों सरस्वती मां ओह महिमा ओहदी महिमा गाईए चाहे ओह गुरु ग्रंथ साहिब है चाहे ओह गीता चाहे रामायण है चाहे कुरान शरीफ है जो भी है सिफत करिए महाराज दी सिफत करिए महाराज जी जी जदों इह अज दी गल करदे आं आपां ओह मैं इक सुन रिहा सी वी ओह कहिंदे ने वी मास्टर सलीम कवे भी मैनू माता ने सारा कुछ दिता माता ने दिता असी हजारां बार सुने स्टेज दे उत्ते सलीम कह रहे हैं हाँ, भी मैं जो अज महामाई दी बदौलत महामाई ये साडे दर्शकां नूं दसण वाली गल है कोई साडे ते नाराजगी ना साडा हिंदू वीर करन लग जाए किते आपां ये कहने वी उहदा गुणगान महामाई दा हर जात हर धर्म दे लोक करदे ने महामाई माता मनदे ने सलीम नूं मैं अक्सर देखिया तुहाडे मैं एक बारी सॉरी भी मैनू जो भी मैं अज जो कामयाबी मिली आ ओह मेरी मां करके ओहदा गुणगान मैं शुरू कीता ओहदे करके मिली है तां क्यों ना गावे फिर बिल्कुल बिल्कुल भाजी सलीम बाबा महाराज शाह दे चला गया दसण च गल आई साडा परिवारक रिलेशन ने सारे जी ते बाबा महाराज शाह जी कहिंदे भी बाबा जी मेरी कोई गाने नहीं चलदे ओह कहिंदा ओह जा जय माता दी जय माता दी करे चल बाबा महाराज शाह कहिंदा जा जय माता दी करे कर जदी आ के भाजी उहने एल्बम कढ़ी इन्नी हिट हुई मेला मैया का बॉम्बे तक जे दर्शन कुमार जी पूरे महाजन लोग ने टी सीरीज के मालिक ने जेडे वो सानू मेरी टेप कर दो मेहरदाती फिरोज खान की रहमतामा तेरिया अच्छा सलीम ने तो कसरे नहीं कोई छड़ी महामाई का गुणगान किया उन्होंने तो बॉलीवुड ने महामाई ने पहुंचाया तो उत्थों शंकर महादेव उन्होंने बुलाया कहते भी आह बंदा भेटा कौन गा रहा है सलीम गा रहा कहते जब मेला मैया का आई है तो दर्शन जी ने जो कहते दर्शन जी जात पात का वो महाजन लोग ने बाणी लोग ने वो तो फिर सलीम ने कहते ना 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 तू परे चला जा तू तो मुसलमान है इस तेरी भेटर रिलीज नहीं करते ये फिर कोई साजिश तो नहीं कितने हो रही भी यार जात पात च बंट के भी अज मैं चाहवा मैनू ही मौका मिल जाए साढ़े हिंदू वीर मैनू ही गवाई जान इदा का कोई साजिश तो नहीं हैगी कितने ਭਾਜੀ ਇਹ ਹੋ ਸਕਦਾ ਇੱਕ ਨਾ ਦੋ ਰਾਇ ਨਿਕਲਦੀਆਂ ਨੇ ਇੱਥੋਂ ਇੱਕ ਬੰਦੇ ਜਦ ਜ਼ਿਆਦਾ ਬੰਦੇ ਦੀ ਨਾ ਇੱਕ ਮਹਾਮਾਈ ਲਾ ਲਓ ਸੱਚੇ ਪਾਤਸ਼ਾਹ ਲਾ ਲਓ ਜਾਂ ਇੱਕ ਮੋਹਰ ਲਾਉਂਦਾ ਨਾ ਠੱਪਾ ਲਾਉਂਦਾ ਬੰਦੇ 'ਤੇ ਉਹਦੀ ਆਡੀਅੰਸ ਬਣ ਜਾਂਦੀ ਹੈ ਇਹ ਮਾਲਕ ਦੇ ਹੱਥ ਹੈ ਲੋਕ ਜੁੜ ਜਾਂਦੇ ਕਹਿੰਦੇ ਕਾਮਯਾਬੀ ਗੱਲ ਹੋਰ ਕਲਾਕਾਰੀ ਗੱਲ ਵੱਖ ਕਾਮਯਾਬੀ ਗੱਲ ਹੋਰ ਹੈ ਤੇ ਕਲਾਕਾਰੀ ਗੱਲ ਕਰੀ ਉਹ ਵੱਖ ਗੱਲ ਹੈ ਕਾਮਯਾਬੀ ਮਾਲਕ ਦੇ ਦਿੰਦਾ ਹੁੰਦਾ ਉਹ ਕਈ ਵਾਰ ਬਟੇਰਾ ਥੱਲੇ ਆ ਜਾਂਦਾ ਜੇ ਮੈਂ ਤਾਂ ਕਹਿੰਦਾ ਕਿਸ ਦੇ ਥੱਲੇ ਬਟੇਰਾ ਆ ਜਾਵੇ ਵੀਰੇ ਸਾਂਭ ਕੇ ਰੱਖੋ ਸੱਚੀ ਗੱਲ ਹੈ ਫਿਸਲੋਨਾ ਤੇ ਹੁਣ ਇੱਥੇ ਦੋ ਭਾਜੀ ਦੋ ਹਰ ਇੱਕ ਕਲਾਕਾਰ ਨੂੰ ਲੋਕ ਪਿਆਰ ਕਰਦੇ ਨੇ ਉਹ ਜੇ ਹੁਣ ਝੁੰਡ 'ਚ ਜੇ ਕਨਈਆ ਮਿੱਤਲ ਕਹਿੰਦਾ ਵੀ ਮੈਂ ਮੰਦਰ ਬਣਾ ਲਿਆ ਮੈਂ ਮਸਜਿਦ ਢਾਤੀ ਮਸਜਿਦ ਢਾਤੀ ਚਲੋ ਢਾਤੀ ਮਸਜਿਦ ਮੰਦਰ ਬਣਾ ਲਿਆ ਮਸਜਿਦ ਢਾਉਣ ਲੱਗੇ ਕਿੰਨੇ ਬੰਦੇ ਮਰੇ ਜਦ ਮਸਜਿਦ ਢਾਉਣ ਵਾਲਿਆਂ ਨੇ ਮੰਦਰ
ਢਾਤਾ ਮੰਦਰ ਢਾਉਣ ਵਾਲੇ ਕਿੰਨੇ ਬੰਦੇ ਮਾਰੇ, ਹਿੰਦੂਆਂ ਨੇ ਕਿੰਨੇ ਮਾਰੇ, ਮੁਸਲਮਾਨਾਂ ਨੇ ਮੱਝ ਢਾਉਣ ਲਈ ਕਿੰਨੇ ਹਿੰਦੂ ਮਾਰੇ। ਮੰਦਰ ਤਾਂ ਉਦੋਂ ਵਧੀਆ ਬਣ ਜੂ, ਮਸਜਿਦ ਵੀ ਉਧਰੋਂ ਵਧੀਆ ਬਣ ਜੂ, ਬੰਦੇ ਵਧੀਆ ਬਣਾ ਕੇ ਦਿਖਾਓ ਜਿਹੜੇ ਗਈ ਉਹ ਜਿਹਨਾਂ। ਇਸ ਕਰਕੇ ਮੈਂ ਕਹਿਣਾ ਵੀ ਮਜ਼ਹਬ ਨੂੰ ਲੈ ਕੇ ਨਾ ਕੰਮ ਕਰ, ਲੀਡਰੀ ਲੜਨੀ ਉਹਨੇ ਬੇਸ਼ੱਕ ਲੜੇ, ਜੇ ਕਿਸੇ ਪਾਰਟੀ ਦਾ ਕੋਈ ਨੁਮਾਇੰਦਾ ਬਣਨਾ ਹੈ ਕੋਈ ਆਵੇ ਬੇਸ਼ੱਕ ਨੁਮਾਇੰਦਾ ਬਣੇ, ਉਹ ਜਿੱਤੂਗਾ। ਪਰ ਫਰਕ ਭਾਗਣਾ ਸਾਡਾ ਜਿਹੜਾ ਪੰਜਾਬ ਹੈ ਉਹ ਪੰਜ ਦਰਿਆਵਾਂ ਦਾ ਪੰਜਾਬ ਹੈ ਤੇ ਇੱਕ ਮੁੱਠੀ 'ਚ ਇਕੱਠਾ ਹੈ, ਇੱਥੇ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਸਿੱਖ ਵੀ, ਈਸਾਈ ਵੀ ਨੇ, ਸਾਰਾ ਭਾਈਚਾਰਾ। ਪਰ ਕਈ ਸਾਜ਼ਿਸ਼ਾਂ ਦੇ ਤਹਿਤ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਇਹ ਟੁੱਟਦੇ ਨਹੀਂ, ਨਹੀਂ ਟੁੱਟਦੇ, ਇਹ ਕਿਤੇ ਨਾ ਕਿਤੇ ਜਿਹੜਾ ਇਹ ਲੋਕਾਂ ਦੀਆਂ ਚਾਲਾਂ ਸਾਹਮਣੇ ਆ ਜਾਂਦੀਆਂ। ਭਾਜੀ ਉੱਤਰਾਖੰਡ ਕਿੰਨੇ ਕਿੰਨੇ ਭੁਚਾਲ ਹੈ, ਕਿੰਨੀਆਂ ਧਰਤੀਆਂ ਪੱਟੀਆਂ ਨੇ, ਸਾਡੇ ਕਦੇ ਸੱਚੇ ਪਾਤਸ਼ਾਹ ਨੇ ਐਸਾ ਕੰਮ ਹੋਣ ਦਿੱਤਾ? ਨਹੀਂ ਹੋਣ ਦਿੱਤਾ। ਮਹਾਮਾਰੀ ਲਾ ਲਓ, ਜੇ ਹੋ ਵੀ ਜਾਵੇ ਤਾਂ ਇੱਕ ਹੋ ਕੇ ਸਾਂਭ ਲੈਂਦੇ ਆ, ਸਾਂਭ ਲੈਂਦੇ ਆ। ਹੁਣ ਹੜਾ ਜੀ ਦੇਖ ਲਓ, ਸਾਡੇ ਦੇਖ ਲਓ ਸਾਰੇ ਉੱਥੇ ਜਾ ਕੇ ਸਾਂਭਦੇ ਆ, ਜਿਹਨੇ ਕਹਿੰਦੇ 2% ਸਿੱਖ ਨੇ ਸਾਡੇ ਉਰੇ, ਉਹ 2% ਦੇ ਲਈ ਕਿੱਥੇ ਜਾ ਕੇ ਬਾਹਰ ਜਾ ਕੇ ਲੰਗਰ ਲਾਏ। ਹੁਣ ਵੀ ਇੱਥੇ ਹੜਾਂ ਦੇ ਵਿੱਚ ਅੱਜ ਵੀ ਉਹਨਾਂ ਦੇ, ਅੱਜ ਵੀ ਭਾਜੀ ਉਹਨਾਂ ਦੇ ਸਿਆਸਤ ਹੋ ਰਹੀ ਹੈ, ਉਹਨਾਂ ਦੇ ਛਾਪੇ ਮਾਰੇ ਜਾ ਰਹੇ ਨੇ ਉਹਨਾਂ ਨੂੰ ਦਬਾਉਣ ਵਾਸਤੇ। ਪੰਜਾਬ ਨੂੰ ਖਤਮ ਕਰਨ ਲਈ ਬਹੁਤ ਕੁਛ ਐਮ ਨੇ, ਕਿਉਂਕਿ ਪੰਜਾਬ ਦਾ ਜਿਹੜਾ ਇੱਕ ਹੈ ਇਹੀ ਬਲਬਲ ਹੈ ਬਸ, ਵੀ ਪੰਜਾਬ 'ਚ ਇੱਕ ਹੈ, ਕਿਉਂ ਇਹਨੂੰ ਅਲੱਗ ਅਲੱਗ ਕਰੀਏ? ਜਿਵੇਂ ਸਾਡੇ ਹਿੰਦੂ ਵੀ ਭਰਾ ਨੇ, ਸਾਡੇ ਮੁਸਲਮਾਨ ਨੇ, ਸਾਡੇ ਸਿੱਖ ਵੀ ਭਰਾ ਨੇ। ਪਿੰਡਾਂ ਦੇ ਵਿੱਚ ਜਿਵੇਂ ਕਿਸੇ 'ਤੇ ਮੁਸੀਬਤ, ਅੱਜ ਸਾਰਾ ਪਿੰਡ ਇਕੱਠਾ ਹੋ ਜਾਂਦਾ, ਉਹ ਭਾਵੇਂ ਕੋਈ ਜਾਤ ਦਾ ਹੋਵੇ, ਜਾਤ ਦਾ। ਇਸੇ ਤਰ੍ਹਾਂ ਪੰਜਾਬ ਹੈ ਇੱਕ ਜਿਹੜਾ ਇਹ ਇੱਕੇ ਨਾਲ ਹੀ ਵੱਸਦਾ ਹੈ। ਭਾਜੀ ਅੱਜ ਵੀ ਹਸਪਤਾਲ 'ਚ ਲੰਗਰ ਚੱਲਦੇ ਆ, ਮੈਂ ਦੇਖਿਆ PGA 'ਚ ਲੰਗਰ ਚੱਲਦੇ ਆ, ਉੱਥੇ ਮਹਾਮਾਈ ਦੇ, ਚਾਹੇ ਉਹ ਮਨਸਾ ਦੇਵੀ 'ਚੋਂ ਜਾਂਦਾ ਲੰਗਰ, ਚਾਹੇ ਕਿਸੇ ਵੀ ਦੇਵੀ 'ਚੋਂ, ਚਾਹੇ ਗੁਰਦੁਆਰਾ ਸਾਹਿਬ ਤੋਂ ਜਾਂਦਾ ਹੈ, ਉੱਥੇ ਲੰਗਰ, ਉੱਥੇ ਇਹ ਤਾਂ ਨਹੀਂ ਸਮਝ ਕੇ ਖਵਾਇਆ ਜਾਂਦਾ ਵੀ ਤੂੰ ਮੁਸਲਮਾਨ ਹੈ ਤੈਨੂੰ ਲੰਗਰ ਨਹੀਂ ਮਿਲਦਾ, ਉਹ ਤਾਂ ਸਾਰੇ ਬਣਦੇ ਨੇ। ਕਿਉਂ ਤੁਸੀਂ, ਸਭ ਤੋਂ ਵੱਡਾ ਦਾਨ ਹੈ ਮਨਸਾ ਦੇਵੀ 'ਚੋਂ ਲੰਗਰ ਜਾਂਦਾ PGA ਨੂੰ, ਉੱਥੇ ਕੋਈ ਨੀ ਦੇਖਿਆ ਜਾਂਦਾ ਕਿਹੜੀ ਜਾਤ ਦਾ ਕਿਹੜੀ ਜਾਤ ਦਾ ਉੱਥੇ। ਇਸੇ ਤਰ੍ਹਾਂ ਸਾਡੇ ਗੁਰੂ ਘਰ ਕਿਤੇ ਵੀ ਲੰਗਰ ਚੱਲਦਾ, ਉੱਥੇ ਕੋਈ ਛਕੇ, ਸਭ ਦਰਵਾਜ਼ੇ ਖੁੱਲ੍ਹੇ, ਹਰ ਸੰਸਥਾ ਉੱਥੇ ਲੰਗਰ ਲਾਉਂਦੀ ਹੈ। ਅੱਛਾ, ਇੱਕ ਜੇ ਸਭ ਤੋਂ ਵੱਡੀ ਗੱਲ ਜੀ ਤਾਂ ਆਪਾਂ ਸਾਡੀ ਸੰਗਤ ਨਾਲ, ਸਾਡੇ ਸਰੋਤੇ ਨਾਲ ਸਾਂਝੀ ਕਰੀਏ, ਹਿੰਦੂ ਭਾਈਚਾਰੇ ਨਾਲ ਸਾਂਝੀ ਕਰੀਏ, ਵੀ ਅੱਜ ਇੱਕ ਇਹ ਤਾਂ ਹੋ ਗਿਆ ਵੀ ਉਹ ਇਸ ਤਰ੍ਹਾਂ ਦੇ ਗਾਇਕ ਤੋਂ ਗੁਣਗਾਨ ਨਾ ਕਰਾਇਆ ਜਾਵੇ, ਤੁਹਾਨੂੰ ਇਹ ਨਹੀਂ ਲੱਗਦਾ ਵੀ ਜਾਗਰਣ ਦੇ ਉੱਤੇ ਪਹਿਲਾਂ ਬਹੁਤ ਕੁਛ ਹੋ ਜਾਂਦਾ ਹੈ ਵੀ ਜਿਹੜਾ ਕੋਈ ਸਿਗਰਟਾਂ ਪੀਣ ਵਾਲਾ ਭੋਲੇ ਸ਼ੰਕਰ ਬਣਿਆ ਫਿਰਦਾ, ਕੋਈ ਝਾਕੀ ਕੱਢ ਰਿਹਾ, ਕੋਈ ਉਹਨਾਂ ਦੇ ਹੱਥ ਲਾਈ ਜਾਂਦਾ ਕੋਈ ਕੱਪੜੇ, ਮਤਲਬ ਕਿਸ ਤਰ੍ਹਾਂ ਕਿਸ ਹਾਲ ਤੱਕ ਕਈਆਂ ਨੇ ਹਿੰਦੂ ਵੱਡੇ ਜਿਹੜੇ ਸੀਗੇ ਆਪਣੇ ਆਪ ਨੂੰ ਹਿੰਦੂ ਧਰਮ ਦੇ, ਦੇਖੋ ਰਕਸ਼ਕ ਵੀ ਨੇ ਲੋਕ, ਚੰਗਾ ਪਿਆਰ ਵੀ ਕਰਦੇ ਆਪਣੇ ਧਰਮ ਨੂੰ, ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇਹ ਚੀਜ਼ਾਂ ਨੂੰ ਹਟਾਇਆ ਜਾਵੇ, ਜਾਗਰਣ ਚ ਬਹੁਤ ਵਿਰੋਧ ਕਰਦਾ ਇਸ ਚੀਜ਼ ਦਾ, ਝਾਕੀਆਂ ਦਾ, ਕਿਉਂਕਿ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਨੇ, ਮੈਂ ਕਿਹਾ ਵੀ ਭੋਲੇ ਸ਼ੰਕਰ ਕੋਈ ਬਣ ਕੇ ਤਾਂ ਦਿਖਾਵੇ, ਤੁਸੀਂ ਆਮ ਬੰਦੇ ਦੇ ਵਰਦੀ ਪਾ ਕੇ ਭੋਲੇ ਸ਼ੰਕਰ ਬਣਾ ਦਿਓ। ਹਾਲੇ ਪਿੱਛੇ 27 ਤਰੀਕ ਸ਼ਾਇਦ ਮੇਰੀ 24 ਤਰੀਕ ਦੀ ਗੱਲ ਜਾਗਰਣ ਸੀ, 27 ਨੂੰ ਤਾਂ ਮੈਂ ਅਤੇ ਅਸੀਂ ਉੱਥੇ ਇੱਕ ਬਰਥਡੇ 'ਤੇ ਸੀਗੇ, ਕਨਈਆ ਮਿੱਤਲ ਵੀ ਸੀਗਾ ਉੱਥੇ, ਮੇਰੇ ਦੋਸਤ ਦੀ ਬੇਟੀ ਦਾ ਬਰਥਡੇ ਸੀ, ਉੱਥੇ ਆਏ ਸੀਗੇ, ਪਰ ਉੱਥੇ ਆਪਾਂ ਕਿਸੇ ਦਾ ਮਾਹੌਲ ਖਰਾਬ ਨਹੀਂ ਕਰਨਾ ਕਿਉਂਕਿ ਆਪਾਂ ਇੱਕ ਮਹਿਮਾਨ ਵਜੋਂ ਗਏ ਆਪਾਂ, ਅਤੇ 24 ਤਰੀਕ ਨੂੰ ਜੇ ਮੈਂ ਜਾਗਰਣ ਕਰਾਂ ਸੀ, ਉੱਥੇ ਇੱਕ ਭੋਲੇ ਸ਼ੰਕਰ ਦੀ ਬੈਲ ਦੀ ਸਵਾਰੀ ਲੈ ਕੇ ਆ ਗਿਆ, ਉਹ ਜਾਂ ਬੈਲ ਦੀ ਸਵਾਰੀ ਲੈ ਕੇ ਆ ਕੇ ਉਹੀ ਮੁੰਡਾ ਪਾਣ ਕੇ ਮੈਂ ਕਰਕੇ, ਮੈਂ ਉੱਥੇ ਭਾਜੀ ਜਾਗਰਣ ਬੰਦ ਕਰਾਤਾ ਸਾਰਾ। ਮੈਂ ਵੀ ਤੁਸੀਂ ਇਹ ਕੀ ਕਰ ਰਹੇ ਹੋ, ਵੀ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਕੁਦਰਤੀ ਮੇਰੀ ਭੇਟ ਆਈ ਸੀ, ਕਿਰਪਾ ਕਰੇ ਮਦਾਨਣ ਮਾਤਾ, ਸਾਰੇ ਪੰਜਾਬ 'ਚੋਂ ਇੱਕੇ ਮਤਲਬ ਮੈਂ ਗਾਈ ਆ ਉਹ ਮਦਾਨਣ ਮਾਤਾ, ਸ਼ੀਤਲਾ ਮਾਤਾ ਅਤੇ ਹੈ ਨਾ ਜੀ ਬਸੰਤੀ ਮਾਤਾ, ਕਿਸੇ ਨੇ ਭੇਟ ਨਹੀਂ ਗਾਈ, ਉਹ 'ਚ ਮੈਂ ਗਾਈ ਆ, ਅਤੇ ਤਕਰੀਬਨ 12 ਮੰਦਰਾਂ ਦਾ ਜਿਹੜਾ ਪ੍ਰਧਾਨ ਹੈ ਉਹ ਮੇਰੇ ਨਾਲ ਸੀ ਉਸ ਟਾਈਮ। ਮੈਂ ਭਾਜੀ ਇਹ ਚੀਜ਼ ਬੰਦ ਹੋਣੀ ਚਾਹੀਦਾ, ਕਹਿੰਦੇ ਇਹਦੇ ਆਪਾਂ ਖਿਲਾਫ਼ ਕਰਾਂਗੇ ਆਪਾਂ, ਉੱਥੇ ਭਾਜੀ ਮੈਂ ਝਾਕੀ ਬੰਦ ਕਰਾਈ ਭੋਲੇ ਸ਼ੰਕਰ, ਹਾਲਾਂਕਿ ਉਹ ਬੈਲ ਦੀ ਸਵਾਰੀ ਲੈ ਕੇ ਆ ਰਹੇ ਸੀ। ਭੋਲੇ ਸ਼ੰਕਰ ਤਾਂ ਕਿਹੜਾ ਬਣ ਜੂਗਾ, ਇੱਕ ਕੰਜਕ ਰੂਪ ਬਣ ਸਕਦੇ ਆ ਮਹਾਮਾਈ, ਕਿਸੇ ਨੂੰ ਵੀ ਇਹ ਇਜਾਜ਼ਤ ਨਹੀਂ ਵੀ ਕੋਈ ਦੇਵੀ ਦੇਵਤਾ ਬਣ ਕੇ ਸਾਡੇ ਸਾਹਮਣੇ ਪੇਸ਼ ਹੋਵੇ। ਪਰ ਇਹ ਅੱਜ ਤੱਕ ਆਵਾਜ਼ ਕਿਉਂ ਨਹੀਂ ਕੋਈ ਚੁੱਕਦਾ? ਗਣੇਸ਼ ਉਤਸਵ ਸੀ ਹੋਈ ਸੀਗੀ, ਨੱਚ ਰਹੇ ਨੇ ਗੰਦੇ ਮੰਦੇ ਗਾਣੇ ਗਾ ਕੇ, ਭੋਲੇ ਸ਼ੰਕਰ ਦੀ ਵਰਦੀ ਪਾਈ ਹੋਈ ਹੈ ਤੇ ਆਪ ਪੂਰਾ ਡਾਂਸ ਕਰ ਰਹੇ ਨੇ, ਉਹ ਕਿੱਦਾਂ ਮਤਲਬ? ਦੇਖੋ ਬੜੇ ਦੁੱਖ ਨਾਲ ਕਹਿਣਾ ਪੈਂਦਾ, ਰਾਮਲੀਲਾ, ਰਾਮਲੀਲਾ ਇੱਕ ਰਾਮ ਦੀ ਲੀਲਾ, ਪਰਮਾਤਮਾ ਦੀ ਲੀਲਾ ਜਦੋਂ ਖੇਡੀ ਜਾਂਦੀ ਸੀ, ਦਿਖਾਇਆ ਜਾਂਦਾ ਸੀ, ਤਾਂ ਉਹ ਹੁਣ ਆਪਣੇ ਰਾਮਲੀਲਾ ਤੁਸੀਂ ਦੇਖੋ ਤੇ ਕੀ ਹਾਲ ਹੁੰਦਾ। ਓਹੋ ਹੋ ਪਾਜੀ, ਮੈਂ ਉੱਥੇ ਡਾਂਸ ਹੁੰਦੇ ਨੇ, ਡਾਂਸ ਉਹ ਕਹਿੰਦੇ, ਰਾਵਣ ਕਹਿੰਦਾ ਮੈਂ ਚਿੱਤਰਹਾਰ ਦੇਖਣਾ, ਉਹਨੂੰ ਡਾਂਸਰਾਂ ਦਿਖਾਈਆਂ ਜਾਂਦੀਆਂ ਨੇ, ਤੇ ਕਿੱਧਰ ਨੂੰ ਜਾ ਰਿਹਾ ਸਾਡਾ ਹਿੰਦੂ ਸਮਾਜ, ਕਿੱਥੇ ਨੂੰ ਸਾਡੇ ਭਰਾ ਅਰ ਤੇ ਗੱਲ ਕਰਦੇ ਨੇ ਅੱਜ ਯਾਰ ਜਾਗਰਣ ਤੇ ਗਾਉਣ ਦੀ। ਹਾਲਾਂਕਿ ਉਹਨੂੰ ਤਾਂ ਚੰਗਾ ਖੁਸ਼ ਹੋਣਾ ਚਾਹੁੰਦੇ ਵੀ ਸਾਡੀ ਇੱਕ ਮੁਹੰਮਦਨ ਭਾਈਚਾਰਾ, ਉਹ ਸਾਡੀ ਮਾਂ ਦੀ ਮਹਿਮਾ ਗਾ ਰਿਹਾ, ਉਹ ਤੇਰੀ ਮਾਂ ਥੋੜ੍ਹਾ ਕਰ ਲਈ ਕਮਲਾ, ਸਾਡੀ ਵੀ ਮਾਂ ਆ,
ਰਾਮ ਰਹੀਮ ਤੇ ਮੌਲਾ ਕੀ ਗੱਲ ਸਮਝ ਲਈ ਤਾਂ ਰਾਣਾ ਕੀ ਤੂੰ ਸਮਝੇ ਹੀ ਨਹੀਂ ਹੈਗਾ ਉਹ ਸਮਝੇ ਹੀ ਨਹੀਂ ਵੀ ਸਾਡੇ ਕੌਣ ਕਹਿੰਦਾ ਹੈ ਵੀ ਅਸੀਂ ਗੁਰੂ ਘਰ ਦੇ ਵਿੱਚੋਂ ਫਲਾਣੇ ਨੂੰ ਰੋਕਣਾ ਕੌਣ ਕਹਿੰਦਾ ਮੰਦਿਰ ਦੇ ਵਿੱਚ ਫਲਾਣਾ ਨਾ ਆਵੇ ਕੌਣ ਕਹਿੰਦਾ ਮਸੀਤ ਦੇ ਵਿੱਚ ਫਲਾਣਾ ਨਾ ਆਵੇ ਆ ਪਿੰਡਾਂ ਜਾ ਕੇ ਦੇਖ ਹਰ ਮਸੀਤ ਚ ਹਰ ਜਾਤ ਪਾਤ ਦਾ ਹਰ ਮੰਦਿਰ ਸ਼ਿਵ ਦੁਆਲੇ ਚ ਹਰ ਜਾਤ ਪਾਤ ਹਰ ਗੁਰੂ ਘਰ ਚ ਹਰ ਜਾਤ ਪਾਤ ਦੇ ਲੋਕ ਇਕੱਠੇ ਹੁੰਦੇ ਨੇ ਤਾਂ ਫਿਰ ਕਿਉਂ ਯਾਰ ਤੁਸੀਂ ਕਹਿੰਦੇ ਹੋ ਗੁਣਗਾਨ ਨਾ ਕਰੋ ਕੀ ਕਹਿ ਸਕਦੇ ਹਾਂ ਜੀ ਬਸ ਮੈਂ ਤਾਂ ਇਹੀ ਕਹੂੰਗਾ ਇਹਨੂੰ ਸਮਤ ਬਖਸ਼ੇ ਮਾਲਕ ਇਸ ਤਰ੍ਹਾਂ ਦਾ ਮਾਹੌਲ ਖਰਾਬ ਨਾ ਕਰੇ ਇਹਨੂੰ ਸਾਡੇ ਵੱਲੋਂ ਬੇਨਤੀ ਵੀ ਹੈ ਚਲੋ ਬੇਨਤੀ ਕਰ ਸਕਦੇ ਹਾਂ ਕਿ ਸਾਡਾ ਇੱਕ ਗਾਇਕ ਭਰਾ ਕੇ ਅੱਜ ਦੇ ਤੇਰੀ ਪਰਮਾਤਮਾ ਨੇ ਮਹਾਮਾਈ ਨੇ ਬਾਂਹ ਫੜੀ ਹੈ ਨਾ ਤੇਰੀ ਤਾਂ ਉਹਨੂੰ ਸਾਂਭ ਕੇ ਰੱਖ ਭਰਾ ਫੁੱਕ ਕੇ ਤੈਂ ਵੀ ਮਿੱਟੀ ਹੋ ਜਾਣਾ ਦੱਬ ਕੇ ਅਸੀਂ ਵੀ ਮਿੱਟੀ ਹੋ ਜਾਣਾ ਅੱਛਾ ਜੀਤ ਬਾਈ ਪਿੱਛੇ ਜੇ ਆਡੀਓ ਵੀ ਵਾਇਰਲ ਹੋਈ 8 ਲੱਖ ਰੁਪਈਏ ਵਾਲੀ ਇੱਕ ਵੀ ਸਾਉਣ ਤੋਂ ਬਿਨਾਂ ਅਸੀਂ 8 ਲੱਖ ਰੁਪਈਆ ਲੈਂਦੇ ਹਾਂ ਗਾਉਣ ਦਾ 12 ਲੱਖ ਭਾਅ ਜੀ ਰੇਟ ਅਕਨੀ ਮੈਂ ਤਾਂ 12 ਲੱਖ ਰੁਪਈਆ 12 ਲੱਖ ਤੇ ਇਹ ਇਹ ਭਾਅ ਜੀ ਫਿਰ ਤੁਸੀਂ ਹੁਣ ਇੱਕ ਹਿਸਾਬ ਕਿਤਾਬ ਦੱਸ ਹੀ ਦਿਓ ਵੀ ਇੰਨਾ ਖਰਚਾ ਆਉਂਦਾ ਹੈ ਮਾਤਾ ਦੇ ਗਾਉਣ ਵਾਸਤੇ ਜਦੋਂ ਕੋਈ ਜਾਗਰਨ ਕਰਾਉਂਦਾ ਇੰਨਾ ਖਰਚਾ ਆਉਂਦਾ ਹੈ ਖਰਚਾ ਮੈਂ ਕਹਿੰਦਾ ਟੌਪ ਦੀ ਸਾਊਂਡ ਲਾ ਲਓ ਵਧੀਆ ਸਾਜੀ ਲਾ ਲਓ ਤਾਂ ਕਿੰਨਾ ਕੁ ਖਰਚਾ ਜੀਤ ਆਉਂਦਾ ਆਪਾਂ ਸਾਡੇ ਲੋਕ ਜਿਹੜੇ ਜਾਗਰਨ ਕਰਾਉਂਦੇ ਆ ਅਸੀਂ ਇਹ ਨਹੀਂ ਕਹਿੰਦੇ ਕਿ ਇਹਦਾ ਰੁਜ਼ਗਾਰ ਨਾ ਚੱਲੇ ਉਹਨੂੰ ਵੀ 20-50 ਹਜ਼ਾਰ ਰੁਪਈਆ ਰਾਤ ਦਾ ਬੱਚੇ ਦੇਖੋ ਰਾਤ ਦੀ ਦਿਹਾੜੀ ਬਿਲਕੁਲ ਇੱਕ ਸਾਜੀ ਨੂੰ 1000-1500 ਬਚਦਾ ਨਾ ਵਾਧਾ 3 ਵਜੇ ਤੱਕ ਬਹਿੰਦਾ ਬੰਦਾ ਸਾਰਾ ਕੁਛ ਕਰਦਾ ਇੱਕ ਗਾਇਕ ਨੂੰ 10,000 ਰੁਪਈਆ ਬਚ ਰਹੇ ਤਾਂ ਬਹੁਤ ਹੈ ਬਿਲਕੁਲ ਸਾਜੀਆਂ ਨੂੰ ਪਾ ਲਓ ਸਾਊਂਡ ਪਾ ਲਓ ਕਿੰਨਾ ਖਰਚਾ ਟੌਪ ਦੀ ਸਾਊਂਡ ਲਾ ਕੇ ਹੁੰਦਾ ਜੀਤ ਬਾਈ ਜ਼ਰੂਰ ਦੱਸੋ ਮਕੂਲ ਭਾਅ ਜੀ ਤੁਸੀਂ ਸੁਰੀਲੇ ਭਰਾ ਤੁਸੀਂ ਵੀ ਗਾਉਂਦੇ ਹੋ ਤੁਹਾਡੇ ਵੀ ਐਲਬਮ ਆਈਆਂ ਨੇ ਹਨਾ ਤੇ ਜੇ ਵੱਧ ਤੋਂ ਵੱਧ ਲਈਏ ਵੱਧ ਤੋਂ ਵੱਧ ਖਰਚਾ ਆਪਾਂ 1 ਲੱਖ ਰੁਪਏ 'ਚ ਵੱਡੀ ਸਾਊਂਡ ਵੱਡਾ ਮਿਊਜ਼ੀਸ਼ੀਅਨ ਪੂਰੀ ਸਟੇਜ ਲਾ ਕੇ 1 ਲੱਖ ਰੁਪਏ ਦਾ ਖਰਚਾ ਆਉਂਦਾ 1 ਲੱਖ ਰੁਪਏ 1 ਲੱਖ ਉਹਦੇ ਵਿੱਚ ਕਲਾਕਾਰ ਨੂੰ 10-15 ਹਜ਼ਾਰ ਬਚਦਾ ਬਚਦਾ ਭਾਅ ਜੀ ਬਚਦਾ ਜੇ ਹੁਣ ਆਪਾਂ ਚਲੋ ਫੇਰ ਉੱਥੇ ਗੱਲ ਆਉਂਦੀ ਹੈ ਜਿਹੜੇ ਅੱਜ ਜਾਗਰਣ ਦੇ ਵਿੱਚ ਕਹਿੰਦੇ ਸਾਡੇ ਸਮਝ ਗਿਆ ਤਾਂ ਵੀ ਤਰੀਕ ਖਾਲੀ ਨਹੀਂ ਹੈਗੀ ਫਰਵਰੀ ਮਾਰਚ ਤੱਕ ਤਰੀਕਾਂ ਬੁੱਕ ਨਹੀਂ 1 ਮਹੀਨੇ ਦੇ 30 ਪ੍ਰੋਗਰਾਮ 30 ਰਾਤਾਂ ਹੋ ਗਈਆਂ ਤਾਂ ਜੇ 10-15 ਹਜ਼ਾਰ ਬਚਦਾ 5.5-4 ਲੱਖ ਰੁਪਈਆ ਮਹੀਨੇ ਦਾ ਤਾਂ ਵੀ ਬਚ ਗਿਆ ਇਹ ਸਾਡੇ ਵੀਰਾਂ ਨੂੰ ਦੱਸਣ ਵਾਲੀ ਗੱਲ ਹੈ ਸਾਡੇ ਲੋਕਾਂ ਨੂੰ ਦੱਸਣ ਵਾਲੀ ਗੱਲ ਹੈ ਜੇ ਤੁਸੀਂ 10-12 ਲੱਖ ਦੀ ਗੱਲ ਕਰ ਦਿਓ ਇੱਕ ਸਟੇਜ ਸ਼ੋਅ ਦੀ ਲੈਣੇ ਫਿਰ ਮਹੀਨੇ 'ਚ ਕਿੰਨੇ ਆ ਬੁੱਕ ਹੈ ਅਤੇ 1 ਲੱਖ ਰੁਪਈਆ ਉਹ 'ਚੋਂ ਵੀ ਖਰਚਾ ਕੱਢ ਦਿਓ 11-12 'ਚੋਂ 10 ਬਚ ਗਿਆ ਤਾਂ ਫਿਰ ਤਾਂ ਕਰੋੜਾਂ ਦਾ ਕੰਮ ਜਾ ਰਿਹਾ ਫਿਰ ਕਿਤੇ ਇਹ ਸਾਡੇ ਸਮਾਜ ਨੂੰ ਕਿਤੇ ਬਿਜ਼ਨਸ ਦਾ ਬਿਜ਼ਨਸ ਪਰਪਜ਼ ਤਾਂ ਨਹੀਂ ਬਣਾ ਲਿਆ ਜੀ ਪੈਸੇ ਖਰਚਣੇ ਨੇ ਉਹ ਕਿ ਖਰਚਣੇ ਨੇ ਬਸ ਉਹ ਕਿਵੇਂ ਕਿਵੇਂ ਜੇ ਸੇ ਭਗਤੇ ਹੁੰਦਾ ਭਗ ਜਾਂਦਾ ਇੰਨਾ ਪੈਸੇ ਕਰਦੇ ਨਹੀਂ ਜੇ ਆਪਾਂ ਕਹੀਏ ਕਿ ਨਹੀਂ ਮੈਂ ਤੱਲੇ ਨੂੰ ਕਹਿੰਦਾ ਵੀ ਤੂੰ 1 ਲੱਖ ਰੁਪਏ 'ਚ ਸਾਡੇ ਸ਼ਹਿਰ ਆ ਨਹੀਂ ਆਉਂਦਾ ਸਲੀਮ ਨੂੰ ਆਪਾਂ ਮਿੰਨਤਾਂ ਕਰ ਵੀ ਮਹਾਮਾਰੀ ਦਾ ਗੁਣਗਾਨ ਕਰਨਾ ਅਸੀਂ ਮਿੰਨਤਾਂ ਕਰਕੇ ਲਿਆਵਾਂ ਸਲੀਮ ਜੀ ਆ ਜਾਣਗੇ ਬਿਨਾਂ ਮੇਰੀ ਮਹਾਮਾਰੀ ਦਾ ਜਗਰਾਤਾ ਅੱਜ ਬਾਲੀਵੁੱਡ ਸਟਾਰ ਆ ਨਹੀਂ ਦੇਖ ਲਓ ਲੱਖਾਂ ਲੋਕ ਸੁਣਦੇ ਆ ਜਿਹੜੇ ਸਲੀਮ ਵੀ ਕਹਦੇ ਮੈਂ ਵੀ 5 ਹੀ ਲੈਣਾ ਫਿਰ ਨਹੀਂ ਨਹੀਂ ਭਾਅ ਜੀ 7 ਲੱਖ ਰੇਟ 8 ਲੱਖ ਰੇਟ ਆਪਾਂ ਸਲੀਮ ਭਾਅ ਜੀ ਦਾ ਵੀ ਬਾਹਰ ਜਾਂਦੇ ਆ ਜਾਗਰਣ ਕਰਨ ਉਹ ਪਰ ਗੱਲ ਕਰਦੇ ਇੱਥੇ ਮਹਾਮਾਰੀ ਦਾ ਗੁਣਗਾਨ ਗਣਗਾਨ ਆਉਂਦਾ ਹੈ ਜਿੱਥੇ ਆਪਾਂ 4 ਭਾਈ ਉਹਦੇ ਲਈ ਇਕੱਠੇ ਹੋ ਕੇ ਬਗਜੀਏ ਉਹ ਇੱਕ ਇਨਸਾਨੀਅਤ ਤੌਰ 'ਤੇ ਮੈਂ ਇਨਸਾਨੀਅਤ ਤਾਂ ਪਿੱਛੇ ਜੇ ਉਹਨਾਂ ਦੇ ਸੈਕਟਰੀ ਦੀ ਵੀ ਆਡੀਓ ਵਾਇਰਲ ਹੋ ਰਹੀ ਸੀ ਉਹ ਕਹਿੰਦਾ 3.5 ਤੋਂ ਘੱਟ ਲੈਣਾ ਹੀ ਨਹੀਂ ਭਾਅ ਜੀ ਉਹ ਗੱਲ ਕਰਦੇ ਆ ਚਲੋ ਕੁਛ ਇਹੋ ਜਿਹੇ ਰਿਲੇਸ਼ਨ ਵੀ ਹੁੰਦੇ ਨੇ ਇਹੋ ਜਿਹੇ ਵੀ ਭਾਅ ਜੀ ਨੂੰ ਆਪਾਂ ਮਿੰਨਤਾਂ ਕਰਕੇ ਵੀ ਭਾਅ ਜੀ ਆਉਣਾ ਤੁਸੀਂ ਵੀ ਨਹੀਂ ਮਾਤਾ ਦੇ ਗਾ ਜਾਗਰਣ ਕਰਨੇ ਕਰਨੇ ਮਤਲਬ ਉਹ ਆਊਗਾ ਆਊਗਾ ਕਿ ਉਹ ਉਹਨੂੰ ਉਹ ਚੀਜ਼ ਨਾਲ ਪਿਆਰ ਹੈ ਉਹ ਪੈਸੇ ਨਾਲ ਪਿਆਰ ਨਹੀਂ ਕਰਦੇ ਉਹ ਉਸ ਚੀਜ਼ ਨੂੰ ਗੁਣਗਾਨ ਨੂੰ ਪਿਆਰ ਕਰਦੇ ਨੇ ਕਿ ਨਾ ਮੈਨੂੰ ਮਹਾਮਾਈ ਨੇ ਬਾਲੀਵੁੱਡ ਬਣਾਇਆ ਤੇ ਮੈਂ ਉਹਦਾ ਗੁਣਗਾਨ ਕਰਨ ਜਾ ਰਿਹਾ ਕਿਉਂਕਿ ਸੰਗਤ ਰੂਪ 'ਚ ਰੱਬ ਹੈ ਤੇ ਸੰਗਤ ਨਹੀਂ ਮੋੜੂਗਾ ਕੋਈ ਬੰਦਾ ਫਿਰ ਉਸੇ ਕਾਮਯਾਬ ਨਹੀਂ ਅੱਛਾ ਮੈਂ ਤੁਹਾਨੂੰ ਚਾਹੁੰਦਾ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਜੀਤ ਫਿਰ ਆਪਣੀ ਗਾਇਕੀ ਬਾਰੇ ਵੀ ਆਪਾਂ ਮਾੜਾ ਜਿਹਾ ਕਰੀਏ ਤੇ ਇੱਕ ਦਰਸ਼ਕਾਂ ਨਾਲ ਸਾਂਝਾ ਹੋ ਜਾਵੇ ਬਿਲਕੁਲ ਭਾਜੀ ਸੱਚੀ ਵਧੀਆ ਜਿਹਾ ਗਾਣਾ ਕਦੇ ਗਾਣੇ ਭਾਜੀ ਮੈਂ ਕਾਫੀ ਗਾਣੇ ਮੇਰੇ ਆਇਆ ਮਾਰਕੀਟ 'ਚੋਂ ਚੱਲ ਰਿਹਾ ਇੱਕ ਬੜੀ ਜ਼ਿਆਦਾ ਵੀ ਜਿਹੜੀ ਲਾਂਘੀ ਜਵਾਨੀ ਹੈ ਪੂਰੀਆਂ ਬਾਹਾਂ ਦੇ ਸੂਟ ਪਾਉਣੇ ਪੈਂਦੇ ਲਿਖ ਬੈਠੀ ਬੀਣੀ ਤੇ ਚੰਨਾ ਤੇਰਾ ਨਾਂ ਇਹ ਆਉਣਾ ਕਿ ਆ ਗਿਆ ਇਹ ਆ ਗਿਆ ਭਾਜੀ ਗਾਣਾ ਅੱਛਾ ਅੱਛਾ ਇੱਕ ਆ ਗਿਆ ਅੱਗੇ ਤੇਰੀ ਮਰਜ਼ੀ ਹੈ ਬੀਬਾ ਸਾਡੇ ਵੱਲੋਂ ਫੁੱਲਨੇ ਤੇਰੀ ਅੱਗੇ ਤੇਰੀ ਮਰਜ਼ੀ ਇੱਕ ਛੜਾ ਗਾਣਾ ਆਇਆ ਸੀ ਤੇ ਪੂਜਾ ਨਾਲ ਵੀ ਗਾਣੇ ਤੁਹਾਡੇ ਖੜ ਕੇ ਦਰਾਂ ਦੇ ਵਿੱਚ ਵੇਖ ਸਾਰੀ ਤੇਰੇ ਜੀਜੇ ਦੀ ਔਰਤ ਕਿੰਨੀ ਸੋਹਣੀ ਲੱਗਦੀ ਉਹ ਮਿਸ ਪੂਜਾ ਨਾਲ ਆਇਆ ਸੀ ਕਾਫੀ ਗਾਣੇ ਆਇਆ ਸੀ ਪਰ ਮੈਨੂੰ ਕਿਹੜਾ ਸੁਣਾਉਣਾ ਦਰਸ਼ਕਾਂ ਨੂੰ ਗਾਣੇ ਤਾਂ ਭਾਜੀ ਬਹੁਤ ਨੇ ਹੁਣ ਮੇਰਾ ਇੱਕ ਫੇਵਰਟ ਸੀ ਇੱਕ ਚਿਹਰੇ ਦੀ ਯਾਦ 'ਚ ਜ਼ਿੰਦਗੀ ਚੱਲੀ ਜਾਂਦੀ ਹੈ ਬਸ ਲੱਭਦੇ ਰਹਿਣਾ ਸਭ ਤੋਂ ਉਹ ਮੈਂ ਸੁਣਦਾ ਸੀ ਤੁਹਾਡਾ ਗਾਣਾ ਯਾਰੀ ਕਿਹੜੀ ਗੱਲੋਂ ਅੱਛਾ ਯਾਰੀ ਕਿਹੜੀ ਗੱਲ ਟੁੱਟੀ ਉਹ ਵੀ ਬਾਣਾ ਬਹੁਤ ਪਿਆਰ ਦਿੱਤਾ ਤੇ ਇੱਕ ਜੱਗੀ ਟੌੜਾ ਦਾ ਗਾਣਾ ਸੀ ਮੈਂ ਗਾਇਆ ਮੇਰੇ ਨਾਲ ਗਾਇਆ ਉਹਨੇ ਕਤਲਾਂ ਦੇ ਕੇਸ ਪੁਰੇ ਨੇ ਉਹ ਬਹੁਤ ਸੋਹਣਾ ਲੋਕ ਤੱਤ ਲੋਕ ਤੱਤ ਆਉਣ ਦੋ ਫਿਰ ਕੋਈ ਵੀ ਇੱਕ ਵਧੀਆ ਗਾਣਾ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਪੂਰੀਆਂ ਬਾਹਾਂ ਦੇ ਸੂਟ ਆਉਣ ਦੋ ਫਿਰ ਠੀਕ ਹੈ ਜੀ ਨੇੜੇ ਹੋਵੇ ਤਾਂ ਸਾ ਤੈਨੂੰ ਰਾਹਤ ਦੀ ਬੇਗਲ ਤੇਰੇ ਸੁਪਨੇ ਵਿੱਚ ਨਾ ਆਉਂਦੇ ਅੱਜ ਕੱਲ
रखी मैं थौ दिल बिच गई ना रखी मैं थौ दिल बिच गई ना गल दस दी मैं चन्ना तेनू ता हाँ पूरिया बहां दे सूट पौने पैंदे ने लिख बैठी बीनी उत्ते चन्ना तेरा ना हाँ पूरिया बहां दे सूट पौने पैंदे ने लिख बैठी बीनी उत्ते चन्ना तेरा ना धर चंदरे जमाने कोण लगदा बेला दा सतवीर हीर नू ए ता हर बारी तोखा दिंदी हाणिया वे देखना तू तकदीर नू तेरे नाल लावा लेके सोनिया तेरी बेबे दी मैनू बनना हाँ पूरिया बहां दे सूट पौने पैंदे ने लिख बैठी बीनी उत्ते चन्ना तेरा ना आ पूरिया बहां दे सूट पौने पैंदे ने लिख बैठी बीनी उत्ते चन्ना तेरा ना जीत बहुत अच्छा तो सुरीला तो पहले शुरू तो ही है वो जो तो कई बारी सुन दिया ना तो बड़ा एक्साइटेड जो हो जाना मूड अपना एक किधर नाल है मेरा गाना बहुत सुन एक चली जा जिंदगी चली जाती है एक छड़ा गाना पाजी मेरा मुंडिया का बड़ा बड़ा पसंद आया सी छड़ा कौन ने पर वो भी होना ओसी का एंटरटेनमेंट नाल करना है अपन ओ छड़ा छड़ा ना करया करनी देख छड़े नाल लाके नी पहला तेरे भांडे मांजू रोटी दऊ पका के नी बैजी पीने ते होरे पजामी पाके और बसारियां नू दित्तियां तू कोठियां ते कारा सोनिया सनखियां ते क्यूट क्यूट नारा साडी वारी केड़ा साड़ा मुक्या स्टॉक बस मान तन जिहा साडा रख ली होर ता डिमांड कोई ना किते छड़े ही ना दुनिया तो चकली होर ता डिमांड कोई ना किते छड़े ही ना दुनिया तो चकली डिमांड की है असी कहना ते तो कटरी ना मंग दे असी कहना कीमती नगी ना मंग दे असी कहना ते तो कटरी ना मंग दे असी कहना ते तो कीमती नगी ना मंग दे ओ गोरी पामे काली जिंद कर दे सखाली गोरी पामे काली जिंद कर दे सखाली ओ किते खड़के करी भी सानू तकली होर ता डिमांड कोई ना किते छड़े ही ना दुनिया तो चकली होर ता डिमांड कोई ना और बा छड़े ही ना दुनिया तो चकली ओ साडा मुंडा तू पटिया पटिया पतली ए नारे साडा मुंडा तू पटिया पटिया खचरी ए नारे ना साडे थोड़ा गाना याद आ गया मेरे एक ना साडे जोगा नहीं नहीं ओ छम छम रोण पाजी दा गाना है मकबूल भाईदा ओ छम छम रोण अखियां छम छम रोण अखियां ओ छम छम रोण अखियां छुट्टी माही ना हजे कर आया बे चंदरी जवानी ने वो चंदरी जवानी ने साडे दिल नु बड़ा तड़फाया बे छम छम रोने अखियां वो छम छम रोने वो छम छम रोने अखियां जीत बहुत अच्छा ये पंजा गाना जी है बहुत सोना भरा सुरीला भरा साडा मोहन मकबूल छम छम रौनक है तू ये भी सर्च मारियो बहुत सोना गाउंदे मेरे भरा सेजा हुन भी लाउंदे हुन भी वा कमाल गाउंदे अच्छा मैं हुन देखो इंटरव्यू इना दी कर रहे ते मेरी करन लागी नहीं बे जरूरी है असी एक मैं कहना कोई वधिया लोक तो अच्छा सी मिलखावा किस ते दोने भरा सी इकट्ठे लेके आवांगे एक भाजी मेरा एक फेवरेट सॉन्ग है मेरा जेड़ा बहुत दिल दे करीब है ते हुन रुक के जा पहला आपा गलबात जेड़ी मुद्दे दी है ओ करनी है गाना ओ भी सुनना फेवरेट ओके ओके भाई लास्ट दे विच आपा सारी संगत नु जेड़ी साडी ऑडियंस आ जुड़ी जी भाई जी ਉਹਨਾਂ ਨਾਲ ਗੱਲਬਾਤ ਕਰਾਂਗੇ ਦੇਖੋ ਆਪਾਂ ਗੱਲਬਾਤ ਕੀਤੀ ਸੀ ਜਾਗਰਣ ਦੀ ਸ਼ੁਰੂ ਹੋਈ ਜੀ ਆਪਾਂ ਮੈਂ ਇਹ ਨਹੀਂ ਕਹਿੰਦਾ ਬਹੁਤ ਅੱਛੇ ਫਨਕਾਰ ਨੇ ਬਹੁਤ ਅੱਛੇ ਕਲਾਕਾਰ ਬੈਠੇ ਨੇ ਸੂਝਵਾਨ ਸਾਡੇ ਹਿੰਦੂ ਧਰਮ ਸਿੱਖੂ ਧਰਮ ਸਾਰੇ ਧਰਮਾਂ ਦੇ ਵਿੱਚ ਸੂਝਵਾਨ ਲੋਕ ਬੈਠੇ ਨੇ ਬਸ ਸਾਡਾ ਬੈਠਣ ਦਾ ਮਕਸਦ ਇਹੀ ਹੈ ਵੀ ਅਸੀਂ ਜਿਹੜੀ ਆਪਣੀ ਭਾਈਚਾਰਕ ਸਾਂਝ ਹੈ ਉਹ ਕਾਇਮ ਬਣਾ ਕੇ ਰੱਖੋ ਕਾਇਮ ਰੱਖੀਏ ਕਿਤੇ ਉਹਨੂੰ ਨਾ ਅਸੀਂ ਖਰਾਬ ਕਰ ਬੈਠੀਏ ਇੱਕ ਇਕੱਲੇ ਬੰਦੇ ਦੇ ਨਾਲ ਇੱਕ ਮੈਂ ਪਤਾ ਤੁਹਾਨੂੰ ਹੋਰ ਵੀ ਦੱਸਦਾ ਕਰਈਆ ਮਿੱਤਰ ਸਟੇਜ ਤੇ ਕਹਿੰਦਾ ਵੀ ਮੇਰੇ ਨਾਲ ਸਾਰੇ ਆਪਾਂ ਹਿੰਦੂਵਾਦ ਬਣਾਉਣਾ ਲੇਕਿਨ ਨਹੀਂ ਮੈਂ ਗਰੰਟੀ ਦਿੰਦਾ ਜਿਹੜੇ ਉੱਥੇ ਲੋਕ ਸਟੇਜ ਤੇ ਜਿਹੜੇ ਕਹਿੰਦੇ ਨੇ ਵੀ ਹਾਂ ਅਸੀਂ ਜਿੰਦਾਬਾਦ ਜਾਂ ਕਿਸੇ ਧਰਮ ਲੈ ਕੇ ਮੁਰਦਾਬਾਦ ਕਰਦੇ ਨੇ ਇੱਕ ਵੀ ਇਨਸਾਨ ਉਹਦੇ ਨਾਲ ਨਹੀਂ ਤੁਰੂ ਗੱਲ ਪੰਜਾਬ 'ਚ ਗਰੰਟੀ ਇਸ ਗੱਲ ਦੀ
ਕਹਿੰਦਾ ਵੀ ਮੈਂ ਇੱਕ ਧਰਮ ਨੂੰ ਲੈ ਕੇ ਇੱਕ ਧਰਮ ਦਾ ਮੈਂ ਪੇਸ਼ ਕਰਾਂ ਵੀ ਇੱਕ ਧਰਮ ਦਾ ਮੈਂ ਹਿੰਦੂ ਧਰਮ ਰੱਖਾਂ ਜਾਂ ਮੈਂ ਚਾਹੇ ਮੈਂ ਸਿੱਖਾਂ ਭਾਅ ਜੀ ਮੈਂ ਮੁਸਲਮਾਨ ਮੈਂ ਕਹਾਂ ਮੁਸਲਮਾਨ ਮੈਂ ਰੱਖਾਂ ਨਾ ਤੁਸੀਂ ਸਿੱਖੋ ਤੁਸੀਂ ਕਹੋ ਵੀ ਮੈਂ ਸਿੱਖ ਧਰਮ ਮੈਂ ਤਾਂ ਸਿਰਫ ਸਿੱਖੇ ਬਣਾਉਣੇ ਨੇ ਇੱਥੇ ਨਾ ਸਾਡਾ ਤਾਂ ਇਹ ਸਾਂਝਾ ਭਾਰਤ ਹੈ ਸਾਡਾ ਤਾਂ ਅੱਛਾ ਜੀ ਤਾਂ ਮੈਂ ਗੱਲ ਕਰਨੀ ਚਾਹੁੰਦਾ ਦੇਖੋ ਅਸੀਂ ਇਸ ਕਦੇ ਗੱਲ 'ਚ ਪਏ ਨਹੀਂ ਫਿਰ ਵੀ ਸਾਡੇ ਹਿੰਦੂ ਵੀਰ ਨੇ ਅਸੀਂ ਇਕੱਠੇ ਪੜ੍ਹੇ ਲਿਖੇ ਹਾਂ ਸਾਰੇ ਆਪਣਾ ਇੱਕ ਹੈ ਪਰਿਵਾਰਾਂ ਦਾ ਵੀ ਇੱਕ ਹੈ ਉਹ ਕਹਿੰਦਾ ਜੋ ਰਾਮ ਕੋ ਲਾਏ ਹੈ ਹਮਕੋ ਉਨਕੋ ਲਾਏਂਗੇ ਰਾਮ ਨੂੰ ਕੌਣ ਲਿਆ ਸਕਦਾ ਰਾਮ ਤਾਂ ਸਦਾ ਅਟਲ ਨੇ ਉਹਦਾ ਟਲ ਹੈ ਜੁਗੋ ਜੁਗ ਟਲ ਨੇ ਰਾਮ ਜੀ ਜਿਹੜੇ ਸਦੀਆਂ ਤੋਂ ਅਸੀਂ ਉਹਨਾਂ ਦੀਆਂ ਗਾਥਾਵਾਂ ਸੁਣਦੇ ਆ ਰਹੇ ਹਾਂ ਤੇ ਉਹਨਾਂ ਨੂੰ ਲਿਆਉਣ ਵਾਲਾ ਕੌਣ ਹੈ ਹਾਂ ਭਗਵਾਨ ਨੂੰ ਕਿਹੜਾ ਲਿਆਊਗਾ ਕੌਣ ਲਿਆਊਗਾ ਉਹ ਹਮ ਉਨਕੋ ਲਾਂਗੇ ਦੇਖੋ ਮੈਂ ਇਹ ਆਪਣੀ ਮੈਂ ਆਪਣੀ ਫੀਲਿੰਗ ਦੱਸੀ ਹੈ ਵੀ ਉਸ ਰਾਮ ਨੂੰ ਉਸ ਉਸ ਨੂੰ ਰਹੀਮ ਨੂੰ ਉਸ ਪਰਮਾਤਮਾ ਨੂੰ ਕੌਣ ਲਿਆਉਣ ਵਾਲਾ ਕੌਣ ਲਿਆਉਣ ਵਾਲਾ ਉਹ ਅਸੀਂ ਤਾਂ ਜਿਹੜਾ ਸਾਨੂੰ ਸੇਧ ਰਾਹ ਦਿਖਾਈਏ ਉਹਨਾਂ ਨੂੰ ਲਿਆਵਾਂਗੇ ਆਪਾਂ ਹਾਂ ਉਹ ਤਾਂ ਕਣਕਣ ਚ ਨੇ ਕਣਕਣ ਚ ਨੇ ਹਰ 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 ਦਿਲ ਚ ਨੇ ਦੇਖਣ ਵਾਲਾ ਬੰਦਾ ਚਾਹੀਦਾ ਕਹਿੰਦਾ ਜੇ ਆਪਾਂ ਮਹਾਦੇਵ ਨੂੰ ਲਿਆਵਾਂਗੇ ਹਰ ਹਰ ਮਹਾਦੇਵ ਤੇਰੀ ਅੱਖ ਨਹੀਂ ਦੇਖਣ ਵਾਲੀ ਅੱਖ ਨਜ਼ਰ ਚਾਹੀਦੀ ਹੈ ਤਾਂ ਸਭ ਕੁਛ ਹੈ ਤੇ ਇਸ ਤਰ੍ਹਾਂ ਅਸੀਂ ਫਿਰ ਵੀ ਮੈਂ ਅਸੀਂ ਕਨਈਆ ਮਿੱਤਲ ਦੇ ਮੈਂ ਖਿਲਾਫ਼ ਨਹੀਂ ਨਾ ਮੈਨੂੰ ਲੱਗਦਾ ਤੁਸੀਂ ਵੀ ਨਹੀਂ ਬਸ ਉਹਦੇ ਵਿੱਚ ਸੁਣੋ ਭਗਵਾਨ ਨੇ ਭਾਜੀ ਮੈਂ ਥੋੜੀ ਗੱਲ ਕੱਟਣਾ ਕਹਿੰਦਾ ਬੇ ਬੋਲਦਾ ਤੈਨੂੰ ਖਬਰ ਨਹੀਂ ਹੋ ਜਿਹੜਾ ਵਿੱਚ ਪਿਆ ਤੇਰੇ ਬੋਲਦਾ ਏ ਭੁੱਲਿਆ ਆਪ ਫਿਰ ਟੋਲੇ ਬਾਹਰ ਉਸਨੂੰ ਬਾਗ ਮੁਰਗੀਏ ਦੇ ਕੂੜਾ ਫੋਲਦਾ ਏ ਭਲਾ ਬੁੱਝਖਾ ਵਿੱਚ ਹੈ ਕੌਣ ਤੇਰੇ ਸ਼ਾਇਦ ਉਹੀ ਹੋਵੇ ਜਿਹਨੂੰ ਟੋਲਦਾ ਭੁੱਲੇ ਸ਼ਾਹ ਜੁਦਾ ਨੀ ਰੱਬ ਦੇ ਤੋਂ ਆਪੇ ਆਵਾਜ਼ ਮਾਰੇ ਆਪੇ ਬੋਲਦਾ ਏ ਉਹ ਕਮਲਿਆ ਬੁਲਾਉਣ ਵਾਲਾ ਤਾਂ ਤੈਨੂੰ ਰਾਮ ਏ ਹੈ ਤੂੰ ਉਹਨੂੰ ਕਿੱਥੇ ਬੁਲਾਏਂਗਾ ਭਗਵਾਨ ਤਾਂ ਭਗਵਾਨ ਨੇ ਤੈਨੂੰ ਬੁਲਾ ਰਿਹਾ ਤੂੰ ਉਹਨੂੰ ਬੁਲਾਵੇਂਗਾ ਉਹ ਕਿਵੇਂ ਬੁਲਾ ਸਾਡਾ ਮਕਸਦ ਇਹੀ ਹੈ ਮਹਾਮਾਈ ਦਾ ਗੁਣਗਾਨ ਕਰੇ ਕੋਈ ਵੀ ਕਰੇ ਉਹਦੀ ਉਸਤਤ ਕਰੇ ਕੋਈ ਵੀ ਕਰੇ ਜੇ ਬਾਣੀ ਕੋਈ ਪੜਦਾ ਤਾਂ ਤੁਸੀਂ ਉਹਨੂੰ ਰੋਕ ਦਿਓਗੇ ਵੀ ਨਹੀਂ ਯਾਰ ਤੂੰ ਤਾਂ ਪੰਡਤਾਂ ਦਾ ਮੁੰਡਾ ਤੂੰ ਬਾਣੀ ਨਾ ਪੜ੍ਹ ਨਾ ਭਾਜੀ ਨਾ ਨਾ ਠੀਕ ਹੈ ਕੋਈ ਚਾਹੇ ਕਿਸੇ ਦਾ ਦਿਲ ਕਰਦਾ ਕੁਰਾਨ ਪੜ੍ਹਨ ਨੂੰ ਤੁਸੀਂ ਉਹਨੂੰ ਰੋਕੋ ਤੂੰ ਕੁਰਾਨ ਨਾ ਪੜ੍ਹ ਪੜ੍ਹਦੇ ਆ ਭਾਜੀ ਕੋਈ ਮਹਾਮਾਈ ਦਾ ਗੁਣਗਾਨ ਕਰਦਾ ਜੇ ਤੁਸੀਂ ਇਸ ਕਰਕੇ ਉਹਨੂੰ ਰੋਕੋਗੇ ਵੀ ਨਹੀਂ ਯਾਰ ਤੇਰੀ ਜਾਤ ਧਰਮ ਹੋ ਰਿਹਾ ਤਾਂ ਮੈਨੂੰ ਲੱਗਦਾ ਨਹੀਂ ਇਹ ਕੋਈ ਗੱਲ ਚੰਗੀ ਜਨਾਬ ਸਦੂਰ ਸਿਕੰਦਰ ਜੀ ਨੇ ਗੀਤਾ ਵੀ ਪੜ੍ਹੀ ਹੈ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ ਕੁਰਾਨ ਸ਼ਰੀਫ ਵੀ ਪੜ੍ਹਿਆ ਸਾਰਾ ਪੜ੍ਹਿਆ ਉਹਨੇ ਤੇ ਭੇਟਾਂ ਜਿਹੜੀਆਂ ਗਾਈਆਂ ਭੇਟਾਂ ਦੇਖ ਲਓ ਸ਼ਬਦ ਗਾਏ ਨੇ ਗੁਰਦੁਆਰੇ ਚਰਨਾਂ ਦਾ ਪਿਆਰ ਮਾਏ ਨੇ ਮੈਨੂੰ ਰੱਖ ਲਿਆ ਸੇਵਾਦਾਰ ਤੇ ਕੋਈ ਗੱਲ ਕਰਨ ਵਾਲੀ ਹੈਗੀ ਪਿੱਛੇ ਰਹਿ ਗਿਆ ਕੁਛ ਤੇ ਇਹ ਲੱਗਦਾ ਅਸੀਂ ਸਾਡੀ ਮਕਸਦ ਇਹੀ ਹੈ ਜਿਹੜੀ ਸਾਡੀ ਭਾਈਚਾਰਕ ਸਾਂਝ ਆ ਉਹ ਟੁੱਟੇ ਨਾ ਜੀ ਤਾਂ ਹੁਣ ਲਾਸਟ ਦੇ ਵਿੱਚ ਆ ਜੋ ਕਿਹੜਾ ਗੀਤ ਤੇਰਾ ਮਨ ਭਾਉਂਦਾ ਜਿਹੜਾ ਤੂੰ ਗਾਉਣਾ ਮੈਂ ਸਾਰਿਆਂ ਨੂੰ ਫੇਰ ਦੁਆਰਾ ਮੈਂ ਜੋ ਵੀ ਤੁਸੀਂ ਚੈਨਲ ਨਾਲ ਜੁੜੇ ਸਾਰੇ ਮੈਂ ਸਾਰਿਆਂ ਦਾ ਥੈਂਕਸ ਕਰਦਾ ਭਾਜੀ ਦਾ ਥੈਂਕਸ ਕਰਦਾ ਮੋਹਨ ਭਾਜੀ ਦਾ A1 ਮੀਡੀਆ ਦਾ ਜਿਨ੍ਹਾਂ ਨੇ ਬੁਲਾ ਕੇ ਮਾਣ ਬਖਸ਼ਿਆ ਬਸ ਇਹ ਸਾਡਾ ਮਕਸਦ ਇਹ ਹੈ ਵੀ ਭਰਾਵੋ ਕਿਸੇ ਦੇ ਇੱਕ ਬੰਦੇ ਦੀਆਂ ਗੱਲਾਂ 'ਚ ਨਾ ਕਰੋ ਸਾਡਾ ਪੰਜਾਬ ਸਾਂਝਾ ਸਾਡਾ ਸਾਂਝਾ ਭਾਰਤ ਹੈ ਭਾਰਤ ਮਾਤਾ ਜੀ ਸਦਾ ਹੀ ਜੈ ਅਤੇ ਜੈ ਜਵਾਨ ਜੈ ਕਿਸਾਨ ਠੀਕ ਹੈ ਜੀ ਤੇ ਮੇਰਾ ਤੁਹਾਨੂੰ ਮੈਂ ਲਾਸਟ ਗਾਣਾ ਜਿਹੜਾ ਮੇਰਾ ਬਹੁਤ ਹੀ ਫੇਵਰਟ ਟੀ ਸੀਰੀਜ਼ ਵੱਲੋਂ ਆਇਆ ਸੀ ਉਹ ਮੇਰਾ ਰਾਸ਼ ਲਾ ਕਲਾ ਮਤਲਬ ਮੈਨੂੰ ਪਿਆਰਾ ਲੱਗਦਾ ਸੌਂਗ ਉਹ ਮੈਂ ਤੁਹਾਨੂੰ ਲਾਸਟ ਇਸ ਨਾਲ ਕਰੂੰਗਾ ਠੀਕ ਹੈ ਹੋ ਰੱਬਾ ਵਿਛੜ ਜਾਵੇ ਜੇ ਯਾਰ ਤੇਰਾ ਪਤਾ ਲੱਗ ਜੇ ਵਿਛੋੜਾ ਕੀ ਹੈ ਤੈਨੂੰ ਕਹਿਣਾ ਪੈ ਜੇ ਦੁਨੀਆ ਤੇ ਮਾਹੀ ਵਾਜ ਨਾ ਲੱਗਦਾ ਜੀ ਭਾਜੀ ਫਿਰ ਉਹੀ ਗੱਲ ਯਾਦ ਆਉਂਦੀ ਕਿ ਰਾਤ ਮੇਰਾ ਜਾਗਰਣ ਸੀਗਾ ਜਿਸ ਕਰਕੇ ਸਾਰੀ ਰਾਤ ਕਰ ਨੀਂਦਰੇ ਕਰਕੇ ਨਾ ਗਲਾ ਥੋੜਾ ਥੱਕਿਆ ਪਿਆ ਫਿਰ ਵੀ ਮਹਾਮਾਈ ਦੀ ਕਿਰਪਾ ਸਰਸਵਤੀ ਮਾਤਾ ਦੀ ਬਾਬਾ ਮਰਦਾਨਾ ਜੀ ਦੀ ਕਿਰਪਾ ਗਾਉਣ ਦਾ ਕੋਈ ਵੀ ਗਾਉਣਾ ਤੇ ਸਰਸਵਤੀ ਮਾਤਾ ਦਾ ਨਾਮ ਤੇ ਅੱਗੇ ਤਾਂ ਗਾਉਂਦਾ ਬਿਲਕੁਲ ਤੇ ਫਿਰ ਕਿੱਥੋਂ ਆ ਗਿਆ ਹਾਂ ਬਿਲਕੁਲ ਆਉਣ ਦੋ ਹੋ ਰੱਬਾ ਵਿਛੜ ਜਾਵੇ ਹੋ ਰੱਬਾ ਵਿਛੜ ਜਾਵੇ ਜੇ ਯਾਰ ਤੇਰਾ ਪਤਾ ਲੱਗੀ ਜੇ ਵਿਛੋੜਾ ਕੀ ਹੈ ਤੈਨੂੰ ਕਹਿਣਾ ਪੈ ਜੇ ਦੁਨੀਆ ਤੇ ਮਾਹੀ ਵਾਜ ਨਾ ਲੱਗਦਾ ਜੀ ਤੈਨੂੰ ਵਾਸਤਾ ਤੇਰੇ ਸੱਜਣਾ ਦਾ ਤੈਨੂੰ ਵਾਸਤਾ ਤੇਰੇ ਸੱਜਣਾ ਦਾ ਉਹ ਦੱਸ ਇਸ਼ਕ ਦਾ ਦਾਰੂ ਕੀ ਹੈ ਮੇਰਾ ਯਾਰ ਮਿਲਾ ਨਹੀਂ ਤੇ ਮਾਰੂ ਮੁਕਾ ਮੈਂ ਇਸ ਦੁਨੀਆ ਤੋਂ ਲੈਣਾ ਕੀ ਇੱਕ ਚਿਹਰੇ ਦੀ ਆਚ ਜ਼ਿੰਦਗੀ ਚਲੀ ਜਾਂਦੀ ਹੈ ਬਸ ਲੱਭਦੇ ਰਹਿਣੇ ਆ ਜੋ ਸਾਤੋਂ ਪਿਛੜ ਗਿਆ ਹੋ ਪਤਾ ਨਹੀਂ ਕਿਸ ਹਾਲ ਚ ਵਸਦਾ ਇਸ ਵੇਲੇ ਰੋਂਦਾ ਜਾਂ ਹੱਸਦਾ ਪਤਾ ਨਹੀਂ ਕਿਸ ਹਾਲ ਚ ਵਸਦਾ ਇਸ ਵੇਲੇ ਰੋਂਦਾ ਜਾਂ ਹੱਸਦਾ
जा छड़ मैली दुनिया नू जा छड़ मैली दुनिया नू गुड ओ निखर गया एक तेरे दिया जिंदगी चली जाती है बस लभदे रहने जो सता बिछड़ गया बस लभदे रहने जो सता बिछड़ गया हो पता नहीं किन्ना समा लगना जगी नू कद चेरा लभना जी तू केड़े कर्मा दा खानू केड़े कर्मा दा मिल हिजर गया एक तेरे दियाच जिंदगी चली जाती है बस लभदे रहने जो सता बिछड़ गया बस लभदे रहने जो सता बिछड़ गया बिछड़ गया बिछड़ गया बिछड़ गया बिछड़ गया वाह दिल खुश करता सारा दा बहुत धन्यवाद तुसी मेरे गीतां नूं प्यार दे रहे हो ते भाई दा बहुत बहुत धन्यवाद वाहेगुरु जी का खालसा वाहेगुरु जी की फतह।